जस टीवी देख रहे हो तुसीं, मैं के पी सिंह तुहाडा स्वागत करदा। दिल्ली दे विच इक सवाल पुछया गया, 3669 नंबर उस सवाल दा नंबर सीगा, ते उस नंबर तो बाद पंजाब नूं नंबर दित्ता गया, ते पंजाब नंबर दित्ता गया पहला, इह नंबर दित्ता गया नशे तस्कर फड़न दे विच। इह नंबर पंजाब तक क्यों आया, पंजाब टॉप ते क्यों होया, पंजाब नशे दा कैप्टन को सवाल क्यों पुछांगे, ते इस सवाल के नाल ही सारे जवाब मिल के पैनल साडा मौजूद होवेगा। अज पोलीटिकल पार्टियां नहीं सदियां, असी इस करके नहीं सदियां क्योंकि उन्होंने तो कहना कि नशे का कैप्टन हो, नशे का कैप्टन हो, पर असी सवाल अज छड़ के जावांगे, उस तो बाद पुछांगे पंजाब नशे का कैप्टन क्यों। नशा ते पंजाब अज बहस क्यों कर रहे, तो दसीए केंद्रीय गृह मंत्रालय के अंकड़े ने पंजाब नशे ते नवी बहस छेड़ दी है। चार साल में नशा तस्करों को फड़न में पंजाब देश भर में अव्वल है। लोकसभा में सवाल नंबर 3669 के जवाब मुताबक पहले नंबर पर पंजाब किहड़े किहड़े हिस्सों पहले नंबर पर, वो सारा कुछ इस डिबेट के आएगा। TMC मैंबर कल्याण बैनर्जी ने गृह मंत्रालय तो 5 सवाल पूछे थे, 5 सवाल किहड़े, वो भी तुहानू दस्सांगे। गृह राज मंत्री जी कृष्ण रेड्डी ने 4 साल बारे अंकड़ों तहत जवाब दिए है। NCB सने होर ला इनफोर्समेंट एजेंसियों को आधार बनाया गया, ये सारे जवाब देने के बड़ा सवाल क्यों पूछा जाएगा, इस डिबेट के सवाल ही पूछा जाएगा। पंजाब में नशे ते केंद्रीय गृह मंत्रालय के अंकड़े ने किहड़ी राजनीति को नंगा किया, इस सवाल पर बहस करांगे। पैनल साडा मौजूद हैगा डॉक्टर पहला गर्ग, एक्टिविस्ट के तौर पर साडे मौजूद रहेंगे, अक्सर नशे के खिलाफ बोलते रहते हैं, नशे के खिलाफ काम करते हैं। थोड़ा बहुत स्वागत है गर्ग साहब, साबका रजिस्ट्रार ने वाफरी यूनिवर्सिटी ऑफ हैल्थ साइंसिज जिड़े कि डोप टैसट भी लेंदी रही हैगी। प्रोफेसर RS कुमन एग्रो इकोनॉमिस्ट के तौर पर साडे मौजूद रहेंगे, इस तो पहले उन्होंने नशे ते एक रिपोर्ट तैयार की, उसते ही उन्होंने अगवाई की थी क्रेड तो ये आते हैं, तो इन्होंने जी रिपोर्ट तैयार की थी, उस रिपोर्ट के नाल इस रिपोर्ट के इस जवाब के सवाल बाकी है वो समझने की कोशिश करेंगे। कुमन साहब थोड़ा बहुत स्वागत है। कमलजीत सिंह CPIML के बुलारे, इन्होंने इस करके सद्या क्योंकि ये राजनीति में सरगर्म होने के नाल नाल एक यूथ फेस ने, तो इस करके उन्होंने सद्या क्योंकि जो नशे का सवाल आता तो फिर यह सवाल भी उन्होंने लाजमी हैगा कि जेडे खब्बे पक्षियों जिथे राज करते पे है उत्थे नशे का की हाल हैगा, तो जोड़ा उत्तर भारत हैगा उत्थे नशे का सवाल इन्ना वड्डा क्यों बन जाता है। कमलजीत सिंह थोड़ा बहुत स्वागत है। प्रोफेसर मनजीत सिंह पोलीटिकल एनालिस्ट तौर पर विचार ने, प्रोफेसर मनजीत सिंह समझने की कोशिश करेंगे कि TMC के मैंबर यह सवाल पूछने की जरूरत क्यों पई, तो TMC के मैंबर के पुछे सवाल के उत्ते भुचाल क्यों आया है। प्रोफेसर मनजीत सिंह थोड़ा बहुत स्वागत है। सब तो पहला सवाल डॉक्टर गर्ग तुहानू करना चाहूंगा, डॉक्टर गर्ग ये सवाल TMC मैंबर क्यों पूछना पाया, जिहड़ा जवाब दिता गया है वो जवाब चिंताजनक है जां झंडी है साडी जां पंडी है। देखो जी TMC मैंबर ने क्यों पूछा, क्योंकि नशियां दा बड़ा ज़्यादा रौला पिया होया है, तो वो रौला नॉर्थ ईस्ट दे विच है, तो TMC वाले तो नॉर्थ ईस्ट वाले पास ही ने ज़्यादा, तो दूजी गल ये है भी जे पंजाब दे विच फड़ो फड़ाई तो ज़्यादा है, पर जे तुसीं बाकी अंकड़े पंजाब दे देखोगे भुक्की फीम डोडे गांजा ये चारे साल 2015, 2016, 2017, 2018 तकरीबन राजस्थान उपर है, तो ये एक जवाब यह भी आ जाता भी की सचीमुची उत्थे फीम की खेती अलाउड है, उत्थे पोस्ट बीजा जा रहा है, तो की सचीमुची पोस्ट बीजन नाल लोगों के ये जी नशियां की जिहड़ी ही तस्करी है बंद हो जाएगी, ये भी एक सवाल ये निकलता है। तो दूजा ये है कि बाकिया के जो असी देखिए भी पंजाब राजस्थान तमिलनाडु नॉर्थ ईस्ट ईवन केरला तो इन दे विच नशे बहुत ज़्यादा ने, पर फड़ो फड़ाई पंजाब ज़्यादा हुई है क्योंकि ये पोलीटिकल इशू पंजाब बनया हर बारी चोन वेले, इस करके वो फड़ के जिहड़ा मर्जी NDPS एक्ट के अंडर जिन्हों मर्जी जिहदे कोल एक ग्राम भी कुछ लभ गया वो भी उस ओडा ही दोषी है जिहदे कोल एक क्वांटल लभ्या। हालांकि डॉक्टर गर्ग तुसीं मेरे सवाल नाल इतफाक नहीं रखोगे, पर मैं सवाल पूछना लाजमी है, जिहड़ा दर्शक देख रहा है वो उहदे जहन दे विच सवाल होगा कि पंजाब की झंडी है या पंडी है। नहीं मैं इनू झंडी इस पक्षों झंडी भी नहीं भंडी भी नहीं, वो मन च जरूर रहेगा ना ये झंडी है ना भंडी है, गल यह है कि जब एक सियासी मुद्दा बन जाता है इस पक्षों ही झंडी है भी जो सियासी मुद्दा बन जाता है तो सियासत में कुछ ना कुछ करना पैंदा सच्चा झूठा, पर भंडी इस पक्षों है भी तुम एवं फड़ के नशेड़ियां अंदर करते तो वड्डी मच्छी तक कोई फड़ी हुई अजे तक, सो ये झंडी भी नहीं तो भंडी भी नहीं, झंडी भी हैगी भंडी भी हैगी, जिवें मर्जी तो दर्शक ने आपका फैसला करना है, पर मुख रूप के पंजाब के 2014 भी इदा ही फड़े गए, हूँ भी आज जे इन्होंने अंकड़े देने 13,000, 20,000 हूँ तक तो 33,000 इस साल फड़े हुए इन्होंने, सो वो जे इन्ने बंदे फड़ फड़ के जेलों के सुट रहे हैं, इन्हों मजोरिटी नशेड़ी ने, और ये गल ये पिछली सरकार के मंत्री भी चर्चा का विषय बनी है दूरदर्शन ये उत्ते चैनलों के उत्ते, तो हूँ भी यह चर्चा का विषय बनती रही है भावें कि हमें मंत्री आम तौर पर आते नहीं पिछले कई बार आ भी जाते, सो उसदे विच यह है कि नशेड़ियों को फड़ फड़ के अंदर करना जिहड़ा हल नहीं है, ना ये गिनती बढ़ाना हल है ना ये गिनती घटाना हल है, हल इहदा यह है कि नशेड़ी एक विक्टम है वो एक शिकार है इस व्यवस्था का।
ना बिल्कुल नहीं खुश होना चाहिए, कोई खुश होने वाली गल नहीं। ठीक है, मैं वापस आऊँगा आपसे। कुमन साहब, तुसी इस जवाब नू किस लहजे देखते हो? सत्त पेजां दा यह सारा हैगा, विच सवाल है विच जवाब है कि है 3669 नंबर यह सवाल हैगा। इस सवाल ने पंजाब नू कोई टेंशन दिती है या नहीं? देखो ये गल कोई नवी नहीं है, पहली गल हाँ। कोई डेटा भी नवा नहीं है। एक मैंबर पार्लीमेंट ने पूछ लिया, उन्होंने जवाब देता नैशनल क्राइम ब्यूरो दा डेटा है। बिल्कुल ठीक है। असी जदों अपनी रिपोर्ट कर रहे सी 2015-16 तो 18 तक की, असी ये सेकेंडरी डेटा अपनी रिपोर्ट यूज किया हो। सो मेरे हिसाब ने, मेरे लिए तो कोई नवी गल नहीं है। इस जवाब ने कोई नवी बहस नहीं आजाद की? नहीं, बिल्कुल नहीं। फिर बंद कर दिया, डिबेट ना करिए? नहीं, डिबेट करो, तुम अरेंज किए डिबेट तो करो, पर ये डेटा नवा नहीं है। डेटा सारा नैशनल क्राइम ब्यूरो का है, ऑलरेडी ऑफिशियल रिकॉर्ड है, अवेलेबल है। बिल्कुल ठीक है, उन्होंने रेफरेंस दिता है, पूरा रेफरेंस दिता है। पर जरूर है कि ये एक नवी डिबेट शुरू होगी, फोकस होएगा। रही गल पंजाब की, पंजाब दे विच ये क्यों आप भुल जाने कि गोल्डन क्रेसेंट भी है एक, तो एक गोल्डन ट्राइंगल है। गोल्डन क्रेसेंट विच तुहाडे अफगानिस्तान, पाकिस्तान, ईरान आते हैं, दूसरे पास म्यांमार, लाओस, थाईलैंड ने। एक पंजाब दे कोई नशा जिहड़ा अज कोई पहली बार नहीं होया, ये ट्रांजिट रूट भी रहा है, तो हुण ये ट्रांजिट रूट जिहड़ा वो ज़्यादा जोर पकड़ गया। जिहड़ी गल डॉक्टर प्यारेलाल गर कह रहे सीगे वो बहुत उहदे च इंपोर्टेंट है कि ये पिछलियां दो इलैक्शन च मुद्दा बनिया पंजाब च, और जो मुद्दा बन जाता है तो पोलिटिकल लीडरस नूं कुछ ना कुछ करना पैंदा है। पंजाब लई भंडी है जां झंडी है, मैं इहनूं एक पॉजिटिव भी कह सकदा कि इशू बन गया, तो हुण इहदा हल भी निकलण वल तुरेगा। सो इस करके मैनूं लगदा कि इहदे विच वो ठीक है कि अजे वड्डियां मछियां नहीं फड़ियां गईयां, पर किसी ना किसी लैवल ते लोकां दी दंद कथा जरूर बनी हुई है कि इहदे विच पोलिटिकल पुलिस दा एक ਸਮਗਲਰਸ ਦਾ ਇੱਕ ਨੈਕਸਸ ਜ਼ਰੂਰ ਹੈ ਜਿਹਨੂੰ ਡਿਸਮੈਂਟਲ ਕਰਨ ਦੀ ਲੋੜ ਹੈ। ਕਮਲਜੀਤ ਸਿੰਘ ਜੀ, ਜੀ ਇਹ ਨੈਕਸਸ ਕਿਹੜਾ ਹੈਗਾ? ਨੈਕਸਸ ਇਹ ਹੈ ਜੀ, ਉਹ ਠੀਕ ਹੈ, ਇਹਨਾਂ ਨੇ ਪੁਆਇੰਟ ਆਊਟ ਕਰ ਹੀ ਦਿੱਤਾ ਉਸ ਨੂੰ ਕਿ ਪੁਲਿਸ ਦਾ ਤੇ ਪੋਲੀਟੀਕਲ ਲੋਕਾਂ ਦਾ ਤੇ ਡਰੱਗਸ ਸਮਗਲਰਸ ਦਾ ਇੱਕ ਪੂਰਾ ਲੰਬਾ ਚੌੜਾ ਨੈਕਸਸ ਹੈ, ਤੇ ਉਹਨੂੰ ਪੁਆਇੰਟ ਆਊਟ ਕਰਨ ਦੀ ਲੋੜ ਹੈ। ਨਹੀਂ, ਜਦੋਂ ਕਮਲਜੀਤ ਪੁਲਿਸ ਇਹ ਕਹੇ ਕਿ ਅਸੀਂ ਤਾਂ ਸਭ ਤੋਂ ਜ਼ਿਆਦਾ ਤਸਕਰ ਫੜ ਲਿਆ, ਹਾਂ ਫਿਰ ਉੱਥੇ ਨੈਕਸਸ ਵਾਲਾ ਸਵਾਲ ਕਿੱਥੇ ਖੜਦਾ ਜਾ ਕੇ? ਲੇਕਿਨ ਉਹਦੇ ਕਾਊਂਟਰ ਨੈਰੇਟਿਵ ਬਹੁਤ ਨੇ ਪੰਜਾਬ ਦੇ ਵਿੱਚ ਜੀ। ਮੈਂ ਇੱਕ ਮਤਲਬ ਇੱਥੇ ਰੈਫਰ ਕਰਾਂਗਾ, ਇੱਕ ਬੰਦਾ ਹੈਗਾ ਅਮਰਜੀਤ ਸਿੰਘ ਉਦੋਵਾਲੀ, ਕਈ ਸਾਲਾਂ ਤੋਂ ਲੱਗਿਆ ਹੋਇਆ ਸੀਗਾ ਉਹ, ਜਿਵੇਂ ਇੱਕ ਸੈਲਫ ਪ੍ਰੋਪੈਲਡ ਬੰਦੇ ਹੁੰਦੇ ਨੇ ਜਿਹੜੇ ਮਤਲਬ ਸੈਲਫ ਮੋਟੀਵੇਟਿਡ ਕਿ ਮੈਂ ਇਹਨਾਂ ਨੂੰ ਫੜਾਉਣਾ ਫਸਾਉਣਾ, ਅਤੇ ਉਹਨੇ ਇੱਥੋਂ ਤੱਕ ਕਿ ਐਸਟੀਐਫ ਦੇ ਬੰਦਿਆਂ ਦੇ ਨਾਲ ਉਹਦੇ ਕੋਲ ਫੋਨ ਰਿਕਾਰਡਸ ਨੇ ਆਪਦੇ, ਅੱਜ ਵੀ ਉਹ ਲਈ ਫਿਰਦਾ, ਮੈਨੂੰ ਵੀ ਸੁਣਾਏ ਨੇ ਉਸਨੇ, ਜਿਹਦੇ ਵਿੱਚ ਉਹ ਕਹਿੰਦਾ ਕਿ ਮੈਂ ਐਸਟੀਐਫ ਦੇ ਸੀਨੀਅਰ ਕਿਸੇ ਮਤਲਬ ਡੀਐਸਪੀ ਰੈਂਕ ਦੇ ਬੰਦੇ ਨੂੰ, ਆਈਜੀ ਰੈਂਕ ਦੇ ਬੰਦੇ ਨੂੰ ਉਹ ਦੱਸ ਰਿਹਾ ਵੀ ਉਹ ਬੰਦਾ, ਉਹ ਵੀ ਅੱਗੋਂ ਜਵਾਬ ਦੇ ਰਿਹਾ ਉਹ ਆਫਿਸਰ ਵੀ ਹਾਂ ਠੀਕ ਹੈ ਉਹ ਬੰਦਾ ਤੇਰਾ ਸਾਡੇ ਧਿਆਨ 'ਚ ਅਸੀਂ ਲੱਗੇ ਹੋਏ ਹਾਂ ਉਹਦੇ ਪਿੱਛੇ। ਉਸ ਤੋਂ ਬਾਅਦ ਉਹ ਫੜਿਆ ਵੀ ਗਿਆ, ਉਸ ਤੋਂ ਬਾਅਦ ਉਹ ਛੱਡ ਵੀ ਦਿੱਤਾ ਗਿਆ, ਅਤੇ ਉਹਦੇ 'ਚੋਂ ਕੁਝ ਬੰਦਿਆਂ 'ਤੇ ਸੱਚਮੁੱਚ ਕੇਸ ਦਰਜ ਕਰਕੇ ਅੰਦਰ ਵੀ ਕੀਤੇ ਗਏ, ਕੁਝ ਬੰਦਿਆਂ ਦੇ ਉੱਤੇ ਨਹੀਂ ਕੀਤੇ ਗਏ। ਪੂਰਾ ਇੱਕ ਨੈਕਸਸ ਹੈ, ਉਹ ਬੰਦਾ ਇਸ ਦੇ ਵਾਸਤੇ ਲੈ ਕੇ ਡੀ ਜੀ ਪੀ ਆਫਿਸ ਦੇ ਸਾਹਮਣੇ ਧਰਨੇ 'ਤੇ ਬੈਠਣ ਜਾ ਰਿਹਾ ਕਿ ਤੁਹਾਡੀ ਪੁਲਿਸ ਜਿਹੜੀ ਹੈਗੀ ਆ ਉਹ ਹੀ ਬੇਸਿਕਲੀ ਇਨਵੋਲਵਡ ਹੈ ਇਸ ਦੇ ਵਿੱਚ। ਸੋ ਇਸ ਕਿਸਮ ਦਾ ਮਾਮਲਾ ਹੈ। ਜਿਹੜੀ ਗੱਲ ਘੁੰਮਣ ਸਾਹਿਬ ਕਹਿ ਰਹੇ ਨੇ, ਮੈਂ ਇਸ ਗੱਲ ਦੀ ਵੀ ਤਾਇਦ ਕਰ ਰਿਹਾ, ਸੱਚਮੁੱਚ ਇਹ ਰਿਪੋਰਟ ਇੰਡੀਕੇਟਿਵ ਹੈ ਨਹੀਂ। ਜੇ ਆਪਾਂ ਕਹੀਏ ਨਾ ਕਿ ਆਹ ਜਿਹੜਾ ਅੰਕੜਾ ਹੈਗਾ, ਇਸ ਅੰਕੜੇ ਨੇ ਸਾਨੂੰ ਕੋਈ ਨਵੀਂ ਚਿੰਤਾ ਦੇ ਵਿੱਚ ਪਾ ਦਿੱਤਾ, ਤਾਂ ਮੈਨੂੰ ਲੱਗਦਾ ਸਾਡੇ ਵਾਸਤੇ ਠੀਕ ਹੈ, ਹਵਾਲਾ ਸਾਨੂੰ ਚਾਹੀਦਾ ਹਮੇਸ਼ਾ ਕਿਸੇ ਗੱਲ ਨੂੰ ਸ਼ੁਰੂ ਕਰਨ ਦਾ, ਹਵਾਲਾ ਠੀਕ ਹੈ, ਲੇਕਿਨ ਇਸ ਹਵਾਲੇ ਤੁਸੀਂ ਗੱਲ ਕੀ ਕਰਨੀ ਹੈ? ਜੇ ਅਸੀਂ ਕਹੀਏ ਵੀ ਕਿੰਨੇ ਬੰਦੇ ਫੜੇ ਗਏ, ਇਹ ਆਪਣੇ ਆਪ ਦੇ ਵਿੱਚ ਨਾ ਤਾਂ ਇਸ ਗੱਲ ਦਾ ਇੰਡੀਕੇਟਿਵ ਹੈ ਵੀ ਕਿੰਨੇ ਨਹੀਂ ਫੜੇ ਗਏ, ਨਾ ਹੀ ਇਸ ਗੱਲ ਦਾ ਇੰਡੀਕੇਟਿਵ ਹੈ ਵੀ ਜਿਹੜੇ ਫੜੇ ਗਏ ਉਹਨਾਂ ਕਰਕੇ ਡਰੱਗ ਬੰਦ ਹੋ ਗਿਆ ਕਿ ਨਹੀਂ ਬੰਦ ਹੋ ਗਿਆ। ਸੋ ਆਪਣੇ ਆਪ ਦੇ ਵਿੱਚ ਇੰਡੀਕੇਟਿਵ ਡੇਟਾ ਨਹੀਂ ਹੈ ਜਿਹਦੇ 'ਤੇ ਸਾਨੂੰ ਕੋਈ ਜਿਹੜੀਆਂ ਸਮਾਜਿਕ ਸਾਡੇ ਸਰੋਕਾਰ ਨੇ ਉਹਨਾਂ 'ਚੋਂ ਅਸੀਂ ਕੁਝ ਕੱਢ ਸਕੀਏ, ਉਹਦੇ 'ਚੋਂ ਇਹਦੇ 'ਚੋਂ ਕੁਝ ਨਹੀਂ ਨਿਕਲਦਾ। ਲੇਕਿਨ ਹਾਂ, ਇਹਦੇ ਹਵਾਲੇ ਨਾਲ ਇਹ ਗੱਲ ਜ਼ਰੂਰ ਸਾਨੂੰ ਕਹਿਣੀ ਬਣਦੀ ਹੈ ਕਿ ਜਦੋਂ ਡਰੱਗ ਦਾ ਨੈਕਸਸ ਇੱਡੇ ਵੱਡੇ ਪੱਧਰ ਦੇ ਉੱਤੇ, ਇੰਨੇ ਵੱਡੇ ਪੱਧਰ 'ਤੇ ਮਤਲਬ ਈਜ਼ੀਲੀ ਅਵੇਲੇਬਲ ਹੈ ਪੁਲਿਸ ਨੂੰ, ਕਦੋਂ ਵੀ ਬੰਦਾ ਫੜ ਲੈਂਦੇ ਨੇ, ਤਾਂ ਫਿਰ ਇਹ ਬੰਦ ਕਿਉਂ ਨਹੀਂ ਹੋ ਰਿਹਾ ਐਕਚੁਅਲੀ? ਨਹੀਂ, ਜਿਹੜਾ ਸਵਾਲ ਤੁਸੀਂ ਚੱਕ ਰਹੇ ਹੋ, ਜਦੋਂ ਪੰਜਾਬ ਨੂੰ ਟ੍ਰਾਂਜ਼ਿਟ ਰੂਟ ਕਿਹਾ ਜਾਂਦਾ, ਟ੍ਰਾਂਜ਼ਿਟ ਪੁਆਇੰਟ ਕਿਹਾ ਜਾਂਦਾ, ਉਦੋਂ ਸਵਾਲ ਜਦੋਂ ਪੁੱਛਿਆ ਜਾਵੇ ਸਰਕਾਰ ਵੱਲੋਂ ਦੇਸ਼ 'ਚ ਨਸ਼ਾ ਤਸਕਰੀ ਅਤੇ ਨੱਥ ਪਾਉਣ ਲਈ ਕੀ ਕਦਮ ਚੁੱਕੇ ਗਏ, ਸਰਕਾਰ ਦਾ ਜਵਾਬ ਆਉਂਦਾ ਅੰਦਰੂਨੀ ਸੁਰੱਖਿਆ ਨੂੰ ਸਖ਼ਤ ਕਰਨ ਦੇ ਨਾਲ ਸਰਹੱਦ ਦੇ ਚੌਕਸੀ ਵਧਾਈ ਗਈ ਹੈ, ਅਤੇ MOU ਸਾਈਨ ਕੀਤੇ ਗਏ 25 ਦੇਸ਼ਾਂ ਨਾਲ, ਦੋਵੇਂ ਸਮਝੌਤੇ ਕੀਤੇ ਗਏ। ਪਰ ਮੈਂ ਕਹਿ ਰਿਹਾ ਕਿ ਇਹਨਾਂ ਦੇ ਵਿੱਚੋਂ ਮੈਨੂੰ ਉਹ ਜਵਾਬ ਨਹੀਂ ਲੱਭ ਰਿਹਾ। ਨਹੀਂ, ਇਹ ਜਵਾਬ ਸਰਹੱਦੀ ਸੂਬਾ ਪੰਜਾਬ ਦੇ ਨਾਲ ਰਿਲੇਟ ਕਰਦਾ ਜਾਂ ਨਹੀਂ ਕਰਦਾ? ਬਿਲਕੁਲ ਕਰਦਾ ਹੈ, ਸਰਹੱਦੀ ਸੂਬਾ ਹੈਗਾ ਪੰਜਾਬ। ਲੇਕਿਨ ਇਹ ਗੱਲ ਬਹੁਤ ਹੀ ਵਾਰੀ ਤੁਸੀਂ ਦੇਖੋ, ਇਹ ਇੱਕ ਦੂਜੇ ਦੇ ਉੱਤੇ ਜਿਹੜੀ ਐਲੀਗੇਸ਼ਨ ਕਾਊਂਟਰ ਐਲੀਗੇਸ਼ਨ ਦਾ ਬਲਕਿ ਜ਼ਿਆਦਾ ਬੇਸਿਸ ਨਹੀਂ। ਤੁਹਾਨੂੰ ਆਈ ਵਾਸ਼ ਲੱਗਦਾ ਜਿਹੜਾ ਇਹ ਜਵਾਬ ਵੀ ਆਈ ਵਾਸ਼ ਲੱਗਦਾ? ਮੈਨੂੰ ਲੱਗ ਰਿਹਾ, ਮੈਨੂੰ ਲੱਗ ਰਿਹਾ ਇਹਦੇ ਵਿੱਚ ਠੀਕ ਠੀਕ ਹੈ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਪੰਜਾਬ 'ਚ ਨਸ਼ੇ ਦੇ ਕਾਰੋਬਾਰੀਆਂ ਦੀ ਭੀੜ ਕੋ ਵੱਧਦੀ ਪਈ ਹੈ, ਪੰਜਾਬ ਨਸ਼ੇ ਦਾ ਕੈਪਟਨ ਕਿਉਂ ਹੈਗਾ? ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਪੁੱਛਿਆ ਜ਼ਰੂਰ ਜਾਵੇਗਾ ਕਿ ਪੰਜਾਬ ਨੂੰ ਜਾਣਬੁੱਝ ਕੇ ਬਦਨਾਮ ਤਾਂ ਨਹੀਂ ਕੀਤਾ ਗਿਆ? ਨਸ਼ਾ ਤਾਂ ਹੋਰਨਾਂ ਕੰਟਰੀਆਂ ਵਿੱਚ ਵੀ ਬਹੁਤ ਹੈਗਾ, ਹੋਰਨਾਂ ਸੂਬਿਆਂ ਵਿੱਚ ਵੀ ਬਹੁਤ ਹੈਗਾ, ਪੰਜਾਬ ਹੀ ਟਾਰਗੇਟ 'ਤੇ ਕਿਉਂ ਰਹਿੰਦਾ ਹੈਗਾ? ਪੰਜਾਬ ਨੂੰ ਨਸ਼ੇ ਦਾ ਕੈਪਟਨ ਕਿਉਂ ਕਿਹਾ ਜਾਂਦਾ? ਬ੍ਰੇਕ ਤੋਂ ਵਾਪਸ ਆ ਗਿਆ।
ਕੱਲ ਇੱਕ ਪੁੱਛਣੇ ਸਵਾਲ ਅਸੀਂ ਇਹ ਪੁੱਛਣੇ ਪੰਜਾਬ ਵਿੱਚ ਨਸ਼ੇ ਅਤੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਅੰਕੜੇ ਨੇ ਕਿਹੜੀ ਰਾਜਨੀਤੀ ਨੂੰ ਨੰਗਾ ਕੀਤਾ ਹੈਗਾ। ਕਮਲ ਜੀ ਤਾਂ ਇਸ ਸਵਾਲ ਦਾ ਜਵਾਬ ਹੀ ਦੇ ਦਿਓ ਤੁਸੀਂ, ਆਪਣੀ ਗੱਲ ਵੀ ਪੂਰੀ ਕਰ ਲਓ। ਹਾਂ, ਮੈਂ ਇਹ ਕਹਿਣਾ ਚਾਹ ਰਿਹਾ ਸੀਗਾ ਕਿ ਇਹ ਜਿਹੜਾ ਆਈ ਵਾਸ਼, ਕਿਉਂ ਮੈਨੂੰ ਲੱਗ ਰਿਹਾ, ਮੈਨੂੰ ਲੱਗਦਾ ਵੀ ਇਹਨੂੰ ਆਮ ਤੌਰ 'ਤੇ ਐਂ ਲੱਗਦਾ ਵੀ ਆਈ ਵਾਸ਼ ਹਰ ਚੀਜ਼ ਨੂੰ ਕ੍ਰਿਟੀਸਾਈਜ਼ ਹੀ ਕਰ ਦਿੱਤਾ ਜਾਂਦਾ। ਇਹ ਆਈ ਵਾਸ਼ ਇਸ ਕਰਕੇ ਇਹਦੇ ਵਿੱਚ ਬੁਨਿਆਦੀ ਕਾਰਨਾਂ ਨੂੰ ਜਮ੍ਹਾਂ ਟੱਚ ਨਹੀਂ ਕੀਤਾ ਗਿਆ। ਇਹ ਪੂਰਾ ਇਸ ਨੂੰ ਲਾਅ ਐਂਡ ਆਰਡਰ ਦੀ ਪ੍ਰੋਬਲਮ ਬਣਾ ਕੇ ਗੱਲ ਕੀਤੀ ਜਾ ਰਹੀ ਹੈ, ਜਦਕਿ ਨਸ਼ੇ ਜਿਹੜੇ ਨੇ ਉਹ ਸਿਰਫ ਲਾਅ ਐਂਡ ਆਰਡਰ ਦੀ ਪ੍ਰੋਬਲਮ ਨਹੀਂ ਹੈਗੇ। ਨਸ਼ਿਆਂ ਦਾ ਬਹੁਤ ਗੂੜਾ ਸੰਬੰਧ ਜਿਹੜਾ ਹੈਗਾ ਉਹ ਬੇਰੁਜ਼ਗਾਰੀ ਦੇ ਨਾਲ ਹੈ। ਨਸ਼ਿਆਂ ਦਾ ਬਹੁਤ ਡੂੰਘਾ ਸੰਬੰਧ ਜਿਹੜਾ ਹੈਗਾ ਉਹ ਜਿਹੜੀ ਕਿੰਨੀ ਮਤਲਬ ਸਾਡੇ ਇੱਥੇ ਸਮਾਜ ਦੇ ਵਿੱਚ ਫਰਸਟ੍ਰੇਸ਼ਨ ਕਿੰਨੀ ਹੈਗੀ ਹੈ ਉਹਦੇ ਨਾਲ ਹੈ। ਹੁਣ ਸਾਡੇ ਇੱਥੇ ਇੱਕ ਪੂਰੀ ਦੀ ਪੂਰੀ ਬਸਤੀ ਅੰਮ੍ਰਿਤਸਰ ਦੇ ਵਿੱਚ ਛਾਟੇ ਦੇ ਲਾਗੇ ਇੱਕ ਪੂਰੀ ਬਸਤੀ ਹੈ ਜਿਹੜੀ ਉਹਨਾਂ ਵਿਡੋਜ਼ ਦੇ ਨਾਲ ਭਰੀ ਪਈ ਹੈ, ਜਿਹੜੀਆਂ ਵਿਡੋਜ਼ ਜਿਹੜੀਆਂ ਨੇ ਉਹਨਾਂ ਬੰਦਿਆਂ ਦੇ ਜਿਨ੍ਹਾਂ ਨੇ ਨਸ਼ੇ ਦੇ ਵਿੱਚ ਆਪਣੀ ਜਾਨ ਗਵਾ ਲਈ ਹੈ। ਲੰਬੀ ਚੌੜੀ ਇੱਕ ਟ੍ਰਿਬਿਊਨ ਨੇ ਉਸਦੇ ਉੱਤੇ ਸਟੋਰੀ ਕੈਰੀ ਕੀਤੀ ਸੀ, ਇੱਕ ਵਾਰੀ ਸਾਰੇ ਦੁਨੀਆ ਨੇ ਉਸਨੂੰ ਦੇਖਿਆ। ਸੋ ਇਸ ਕਿਸਮ ਦੇ ਜਿਹੜੇ ਸਪੋਟਸ ਨੇ ਉਹ ਸਾਨੂੰ ਦੱਸਦੇ ਨੇ ਕਿ ਇਹ ਨਸ਼ਿਆਂ ਦੀਆਂ ਜੜ੍ਹਾਂ ਕਿੰਨੀਆਂ ਡੂੰਘੀਆਂ ਨੇ। ਜਿਹੜਾ ਇਹ ਅੰਕੜਾ ਆ ਰਿਹਾ ਕਿ ਬੰਦੇ ਫੜੇ ਗਏ ਜਾਂ ਨਹੀਂ ਫੜੇ ਗਏ ਜਾਂ ਡਰੱਗ ਸਮਗਲਰ ਨੇ ਜਾਂ ਜਿਹੜਾ ਪੋਲੀਟੀਕਲ ਅਤੇ ਨੈਕਸਸ ਹੈ ਡਰੱਗ ਦਾ, ਇਹ ਸਾਰਾ ਨੈਕਸਸ ਜਿਹੜਾ ਹੈਗਾ ਇਹ ਇਹਦੇ ਉੱਤੇ ਬੈਂਕ ਕਰ ਰਿਹਾ, ਇਹ ਇਸ ਨੂੰ ਇਨਕੈਸ਼ ਕਰ ਰਿਹਾ। ਪੰਜਾਬ 'ਚ ਫਰਸਟ੍ਰੇਸ਼ਨ ਹੈ, ਉਹਨੂੰ ਇਨਕੈਸ਼ ਕੀਤਾ ਜਾ ਰਿਹਾ, ਉਹ ਦੋਨੋਂ ਪਾਸੇ ਇਨਕੈਸ਼ ਕੀਤਾ ਜਾ ਰਿਹਾ। ਕੁਝ ਬੰਦਿਆਂ ਨੂੰ ਦੱਸਿਆ ਜਾ ਰਿਹਾ ਕਿ ਇਹ ਤੁਹਾਡੇ ਵਾਸਤੇ ਗੋਲਡਨ ਚਾਂਸ ਹੈ ਕਿ ਤੁਸੀਂ ਰਾਤੋ ਰਾਤ ਅਮੀਰ ਹੋਣ ਦਾ ਵੀ ਚਾਂਸ ਹੈ। ਉਸ ਚੱਕਰ ਦੇ ਵਿੱਚ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਲਿਓਰਿਨ ਕਰਕੇ ਡਰੱਗ ਪੈਡਲਿੰਗ ਦੇ ਵਿੱਚ ਪਾਇਆ ਜਾ ਰਿਹਾ। ਦੂਜੇ ਪਾਸੇ ਕੁਝ ਲੋਕਾਂ ਨੂੰ ਖਾਣ ਵਾਸਤੇ ਮਜਬੂਰ ਕੀਤਾ ਜਾ ਰਿਹਾ ਕਿਉਂਕਿ ਉਹ ਫਰਸਟ੍ਰੇਟਡ ਨੇ ਬੁਰੇ ਤਰੀਕੇ ਨਾਲ। ਫਰਸਟ੍ਰੇਸ਼ਨ ਜਿਹੜੀ ਨਾਲੇ ਉਹ ਬਹੁਤ ਯੂਥ ਹੈ, ਇਕੱਲਾ ਪੰਜਾਬ ਦਾ ਯੂਥ ਥੋੜੀ ਫਰਸਟ੍ਰੇਟ। ਹਾਂ ਬਿਲਕੁਲ ਹੈ, ਤੁਸੀਂ ਮੈਨੂੰ ਇਹੀ ਹੈਰਾਨੀ ਹੋਈ ਕਿ ਬਿਹਾਰ ਦਾ ਅੰਕੜਾ ਜਿਹੜਾ ਹੈ ਉਹ ਸਭ ਤੋਂ ਵੱਧ ਇਸ ਅੰਕੜੇ ਦੇ ਉੱਤੇ ਕੁਐਸਚਨ ਖੜਾ ਕਰਦਾ ਹੈ ਕਿ ਬਿਹਾਰ ਨੂੰ ਅਸੀਂ ਨੋਨ ਹੈ ਗੈਂਗਸਟਰਬਾਜ਼ੀ ਦੇ ਅੱਡੇ ਦੇ ਤੌਰ ਤੇ, ਯੂਪੀ ਤੇ ਬਿਹਾਰ ਨੋਨ ਨੇ, ਲੇਕਿਨ ਅੰਕੜੇ ਕੀ ਦੱਸ ਰਹੇ ਨੇ ਬਿਹਾਰ 'ਚ 9 ਕੇਸ ਨੇ 2015 ਦੇ ਵਿੱਚ। ਕੋਈ ਮੰਨ ਸਕਦਾ ਇਸ ਗੱਲ ਨੂੰ? ਹਾਂਜੀ ਕੁਮਨ ਸਾਹਿਬ, ਮੈਂ ਆ ਰਿਹਾ ਸਾਹਿਬ। ਮੈਂ ਸਿਰਫ ਇਹ ਕਹਿਣਾ ਕਿ ਜਿਹੜਾ ਇਹ ਅੰਕੜੇ ਵੀ ਨੇ ਨਾ ਕਿ ਪੰਜਾਬ ਦੇ ਦਿੱਤੇ ਜਾ ਰਹੇ, ਪਕੜੇ ਗਏ ਨੇ ਲੋਕ, ਪਰ ਜਿਹੜੀ ਏਮਸ ਦੀ ਪਿਛਲੇ ਸਾਲ ਸਟੱਡੀ ਆਈ ਆ ਉਹਦੇ ਵਿੱਚ ਪੰਜਾਬ ਵਿੱਚ 8 ਲੱਖ ਦਾ ਅੰਕੜਾ ਆਇਆ ਸੀ ਓਪੀਅਡ ਬੇਸ ਦਾ, ਹਰਿਆਣੇ ਵਿੱਚ 6 ਲੱਖ ਦਾ ਆਇਆ ਸੀ। ਹਰਿਆਣੇ ਦਾ ਕਿਤੇ ਜ਼ਿਕਰ ਨਹੀਂ ਹੈ। ਜੇ ਉਹ ਨਹੀਂ ਫੜਦੇ ਜਾਂ ਨਹੀਂ ਕਾਰਵਾਈ ਕਰਦੇ, ਇਹ ਠੀਕ ਹੈ, ਭਾਵੇਂ ਇਹਨਾਂ ਨੇ ਨਸ਼ੇੜੀਆਂ ਨੂੰ ਹੀ ਫੜਿਆ, ਇੱਕ ਫਿਗਰ ਇਹਨਾਂ ਕੋਲ ਆ ਗਈ। ਅਤੇ ਜੇ ਉਹ ਬਾਕੀ ਸਟੇਟਾਂ ਨਹੀਂ ਕਾਰਵਾਈ ਕਰ ਰਹੀਆਂ, ਇਹਦਾ ਮਤਲਬ ਇਹ ਨਹੀਂ ਹੈ ਕਿ ਉੱਥੇ ਨਸ਼ੇ ਨਹੀਂ ਹਨ। ਇਸ ਕਰਕੇ ਇਹ ਇਕੱਲਾ ਪੰਜਾਬ 'ਤੇ ਫੋਕਸ ਕਰਨ ਦਾ ਕਿ ਪੰਜਾਬ ਕੋਈ ਕੈਪਟਨ, ਤੁਹਾਨੂੰ ਲੱਗਦਾ ਕਿ ਪੰਜਾਬ 'ਤੇ ਜਾਣਬੁੱਝ ਕੇ ਫੋਕਸ ਕੀਤਾ ਜਾ ਰਿਹਾ ਜਾਂ ਕਰਵਾਇਆ ਜਾ ਰਿਹਾ, ਜਾਂ ਪੰਜਾਬ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ, ਇੰਨੀ ਕੋਈ ਗੱਲ ਹੈ ਨਹੀਂ। ਦੇਖੋ, ਮੈਂ ਨਹੀਂ ਕਹਿ ਰਿਹਾ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ, ਇਹ 2009 ਤੋਂ ਚੱਲ ਰਹੀ ਗੱਲ, ਪੰਜਾਬ ਆਪ ਜ਼ਿੰਮੇਵਾਰ ਹੈ ਇਸ ਨੂੰ ਇਸ ਹੱਦ ਤੱਕ ਲਿਆਉਣ। ਠੀਕ ਹੈ, ਪ੍ਰੋਫੈਸਰ ਮਨਜੀਤ ਸਿੰਘ, ਵੈਸੇ ਤਾਂ ਬਹੁਤ ਸੰਜੀਦਾ ਚਰਚਾ ਬਣਦੀ ਹੈਗੀ ਹੈ, ਪਰ ਇੱਕ ਸਵਾਲ ਜਹਿਨ ਦੇ ਵਿੱਚ ਆਉਂਦਾ ਵੀ ਐਡੀ ਗੱਲ ਵੀ ਨਹੀਂ ਸੀ ਜਿਹੜੀ ਤੂੰ ਬਣਾ ਕੇ ਬਹਿ ਗਿਆ ਵੀ ਪੰਜਾਬ ਨਾਲ ਕਿਤੇ ਤਾਂ ਨਹੀਂ ਹੋ ਰਿਹਾ। ਇਹ ਜਿਹੜੇ ਅੰਕੜੇ ਆ ਨਾ, ਤੁਸੀਂ ਉਹਨੂੰ ਕੰਪੈਰੇਟਿਵ ਟਰਮਸ ਦੇਖੋ, ਮੈਂ ਕਾਹਲੀ ਕਾਹਲੀ ਦੂਜਿਆਂ ਸੂਬਿਆਂ ਦੇ ਨਾਲ ਉਹਨੂੰ ਕੰਪੇਅਰ ਕਰਕੇ ਦੇਖਿਆ ਤਾਂ ਪੰਜਾਬ ਬਹੁਤ ਕਿਤੇ ਅੱਗੇ ਆ। ਮਤਲਬ ਹੁਣ ਹੈਰੋਇਨ ਦੀ ਜਿਹੜੀ ਕੁਆਂਟਿਟੀ ਆ, ਜਦੋਂ ਕੁਇੰਟਲਾਂ 'ਚ ਫੜੀ ਜਾਵੇ ਤਾਂ ਇਹ ਇੱਕ ਆਪਣੇ ਆਪ ਚੌਂਕਾ ਦੇਣ ਵਾਲੀ ਗੱਲ ਹੈ, ਜਿਹਦਾ ਕਿ 1 ਕਿਲੋ ਦਾ ਜਿਹੜੀ ਵਰਲਡ ਮਾਰਕੀਟ ਦੇ ਵਿੱਚ 5 ਕਰੋੜ ਜਿਹੜੀ ਵੈਲਿਊ ਦੱਸੀ ਜਾਂਦੀ ਹੈ, ਗੁਣਾ ਕਰਕੇ ਦੇਖ ਲਓ ਔਰ ਕਿੰਨੇ ਪੈਸੇ ਜਿਹੜੇ ਆ ਸਾਡੀ। ਨਹੀਂ ਨਹੀਂ, ਇਹ ਸਿਆਸੀ ਬਦਨਾਮੀ ਆ, ਇਹ ਅੰਕੜੇ ਸਿਆਸੀ ਬਦਨਾਮੀ। ਮੇਰੀ ਗੱਲ ਸੁਣੋ, ਇਹ ਬਦਨਾਮੀ ਕੀ ਆ ਕਿ ਜੇ ਕੋਈ ਨਹੀਂ ਨਹੀਂ ਜੇ ਕੋਈ ਬਿਮਾਰੀ ਲੱਗ ਗਈ ਵੱਡੇ ਪੱਧਰ 'ਤੇ, ਤੁਸੀਂ ਉਹਨੂੰ ਛੁਪਾਈ ਜਾਓ ਤਾਂ ਬੋਲੋ ਹੀ ਨਾ ਉਹਦੇ ਬਾਰੇ, ਤਾਂ ਇਹ ਮੈਂ ਕਹਿੰਦਾ ਉਹ ਬੇਵਕੂਫੀ ਵਾਲੀ ਗੱਲ, ਉਹ ਤਾਂ ਬਿਮਾਰੀ ਨੂੰ ਵਧਾਉਣ ਵਾਲੀ ਗੱਲ ਆ। ਜੇ ਕਿਸੇ ਨੇ ਅੰਕੜੇ ਦਿੱਤੇ ਹੈ ਔਰ ਉਹ ਅੰਕੜੇ, ਇੱਕ ਤੁਹਾਨੂੰ ਪਤਾ ਜਿਵੇਂ ਸਰਕਾਰੀ ਅੰਕੜੇ ਕਿਵੇਂ ਹੁੰਦੇ, ਜਿਹੜੇ ਰਜਿਸਟਰ ਹੋ ਗਏ ਉਹ ਅੰਕੜੇ ਬਣ ਗਏ, ਜਿਹੜੇ ਨਹੀਂ ਹੋਏ ਉਹ ਨਹੀਂ ਬਣੇ। ਇਹ ਤਾਂ ਗੱਲ ਕਹੀ ਜਾ ਸਕਦੀ ਹੈ ਸਾਡੀ, ਕੀ ਹੁਣ ਸਾਡੇ ਅਕਾਲੀ ਦਲ ਅਤੇ ਕਾਂਗਰਸ ਮਿਲ ਕੇ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ? ਇੰਨੇ ਅੰਕੜੇ ਦੇ ਤੇ ਇਹਨਾਂ ਨੇ, ਕਿਉਂ ਰਜਿਸਟਰ ਕਰਦੇ ਆ? ਕਰਨ ਹੀ ਨਾ, ਭਾਵੇਂ ਪੋਲੀਟੀਕਲ ਇਸ਼ੂ ਬਣਿਆ ਭਾਵੇਂ ਨਹੀਂ ਬਣਿਆ, ਅਤੇ ਇਹਦੇ ਨਾਲ ਜੇ ਪੰਜਾਬ ਬਦਨਾਮ ਹੋਊ, ਜੋ ਅਕਾਲੀ ਲਗਾਤਾਰ ਕਹਿੰਦੇ ਆਏ ਕਰਦੇ ਆਏ ਨਾ, ਕਿ ਇਹਦੇ ਜੀ ਬਦਨਾਮ ਕੀਤਾ ਜਾ ਰਿਹਾ। 4 ਸਾਲ ਦੇ ਅੰਕੜੇ ਪ੍ਰੋਫੈਸਰ ਮਨਜੀਤ ਸਿੰਘ, 2015-16-17-18 ਇਹ ਸਰਕਾਰ ਜਦੋਂ ਕੈਪਟਨ ਸਾਹਿਬ ਦੀ ਬਣਦੀ ਹੈ ਉਸ ਤੋਂ ਪਹਿਲਾਂ ਦੇ ਵਿੱਚ ਅੰਕੜੇ ਸ਼ਾਮਿਲ ਹੈਗੇ ਆ। ਹੁਣ ਸਵਾਲ ਇਹ ਹੈਗਾ ਕਿ ਕਿਹੜੀ ਸਰਕਾਰ ਦੇ ਉੱਤੇ ਵੱਧ ਐਲੀਗੇਸ਼ਨ ਲੱਗਣੇ ਚਾਹੀਦੇ ਆ, ਜਾਂ ਸਰਕਾਰ ਦਾ ਰੋਲ ਇੰਨਾ ਵੱਡਾ ਨਹੀਂ ਹੈਗਾ, ਸਮਾਜ ਦਾ ਰੋਲ ਵੱਡਾ? ਤੁਸੀਂ ਇਕੱਲਾ ਸਰਕਾਰ ਨਾ ਸਮਝੋ, ਕੋਈ ਵੀ ਸਰਕਾਰ ਆਵੇ, ਜਿਹੜੀਆਂ ਹੁਣ ਬਣੀਆਂ ਇਹ ਵੀ ਅਤੇ ਜਿਹੜੀਆਂ ਪਹਿਲੀਆਂ ਉਹ ਵੀ ਅਤੇ ਜਿਹੜੀਆਂ ਅਗਾਂਹ ਆਉਣਗੀਆਂ ਉਹ ਵੀ, ਉਹਦਾ ਕਾਰਨ ਇਹ ਆ ਕਿ ਰਾਜਨੀਤੀ ਸਾਡੀ ਹੋ ਇੰਜ ਗਈ ਆ ਕਿ ਜਿਹਦੇ ਵਿੱਚ ਨਜਾਇਜ਼ ਪੈਸੇ ਮਣਾ ਮੂਹੀ ਖਰਚ ਹੁੰਦੇ ਆ, ਔਰ ਉਹ ਪੈਸੇ ਅੱਛਾ ਈਵਨ ਸਰਕਾਰ ਚਲਾਉਣ ਲਈ ਵੀ ਕੋਈ ਕਾਨੂੰਨ ਨਾਲ ਥੋੜ੍ਹੀ ਚੱਲਦਾ। ਤੁਸੀਂ ਇਮੈਜਿਨ ਕਰਕੇ ਦੇਖੋ ਥੋੜ੍ਹਾ ਜਿਹਾ, ਜਿਵੇਂ ਜਿੰਨੀ ਕੁ ਤਨਖਾਹ ਪ੍ਰੋਫੈਸਰਾਂ ਦੀ ਆ, ਉੰਨੀ ਕੁ ਤਨਖਾਹ ਜਿਹੜੀ ਆ ਪੋਲੀਟੀਕਲ ਲੋਕਾਂ ਦੀਆਂ, MLA ਦੀਆਂ, MPਾਂ ਦੀਆਂ ਕਿੰਨੀ ਕੁ ਤਨਖਾਹ, ਉੰਨੀ ਕੀ ਹੈਗੀ ਆ? ਥੋੜ੍ਹੀ ਜਿਹੀ ਸੁੱਖ ਸਹੂਲਤਾਂ ਜ਼ਿਆਦਾ ਹੈਗੀਆਂ, ਪਰ ਇਹ ਇੰਨੀ ਦਾਦਾਗਿਰੀ ਇਹਨਾਂ ਕੋਲੋਂ ਕਿੱਥੋਂ ਆ ਜਾਂਦੀ ਹੈ ਕਿ ਸਿੰਪਲੀ ਕਿਉਂਕਿ ਇਹ ਕਾਨੂੰਨ ਬਣਾਉਂਦੇ ਇਸ ਕਰਕੇ
ਇੰਨਾ ਧਨ ਦੌਲਤ ਇਕੱਠਾ ਕੀਤਾ ਉਹ ਕਿਸੇ ਨੂੰ ਵੀ ਮਰਵਾ ਸਕਦੇ, ਕਿਸੇ ਨੂੰ ਰੱਖ ਸਕਦੇ, ਕਿਸੇ ਨੂੰ ਜੇਲ੍ਹਾਂ 'ਚ ਸੁੱਟ ਸਕਦੇ, ਕਿਸੇ ਨੂੰ ਬਾਹਰ ਰੱਖ ਸਕਦੇ। ਇਸ ਕਰਕੇ ਜੇ ਜਦ ਤੱਕ ਇਹ ਸਿਸਟਮ ਨੂੰ ਸਾਫ਼ ਨਹੀਂ ਕਰਦੇ, ਹੁਣ ਜਿਹੜੀ ਗੱਲ ਰਹੀ ਹੈ ਕਿ ਟ੍ਰਾਂਜ਼ਿਟ ਹੈ, ਟ੍ਰਾਂਜ਼ਿਟ ਕਰਦਾ ਮੈਂ ਤਾਂ ਕਹਿੰਦਾ ਡੈਸਟੀਨੇਸ਼ਨ ਆ। ਤੁਸੀਂ ਜੋ ਹਾਲਾਤ ਕੰਪੈਰੇਟਿਵ ਟਰਮਸ ਦੇ ਵਿੱਚ ਦੇਖੋ ਜਿੰਨੀ ਕੁਆਂਟਿਟੀ, ਹੁਣ ਇਹਦੀਆਂ ਦੋ ਇੰਟਰਪ੍ਰੀਟੇਸ਼ਨ ਨੇ ਅੰਕੜਿਆਂ ਦੀਆਂ ਹੋ ਸਕਦੀਆਂ। ਇੱਕ ਤਾਂ ਇਹ ਹੋ ਸਕਦੀ ਹੈ ਜੀ ਜਿਹੜੀ ਤੁਸੀਂ ਬਦਨਾਮ ਵਾਲੀ ਗੱਲ ਕਹਿੰਦੀ, ਮੈਂ ਇਹਨੂੰ ਬਦਨਾਮ ਬਿਲਕੁਲ ਨਹੀਂ ਸਮਝਦਾ, ਮੈਂ ਇਹ ਸਮਝਦਾ ਕਿ ਰਾਦਰ ਇਟ ਇਜ਼ ਇੰਡੀਕੇਟਿਵ। ਹੁਣ ਇੱਕ ਤਾਂ ਜਿਹੜੀ ਕੁਆਂਟਿਟੀ ਇੰਨੀ ਆ ਕਿ ਇਹ ਹੋ ਸਕਦਾ ਜੀ, ਦੇਖੋ ਸਾਡੀ ਪੁਲਿਸ ਕਿੰਨੀ ਚੁਸਤ ਫੁਰਤ ਹੈ। ਪੋਲੀਟੀਕਲ ਕਲਾਸ ਇਸ ਨੂੰ ਹਮੇਸ਼ਾ ਬਦਨਾਮੀ ਦੇ ਹਥਿਆਰ ਵਜੋਂ ਚੱਕਦੀ ਹੈ, ਅਤੇ ਹੁਣ ਮੇਰਾ ਸਵਾਲ ਇਹ ਹੈਗਾ ਇਸ ਜਿਹੜੇ ਅੰਕੜੇ ਹੈਗੇ ਆ ਉਹ ਅੱਜ ਦੀ ਤਰੀਕ ਵਿੱਚ ਕਿੰਨੇ ਰੈਲੀਵੈਂਟ ਆ, ਨਹੀਂ ਰੈਲੀਵੈਂਟ, ਮੇਰਾ ਉਹ ਸਵਾਲ ਨਹੀਂ ਹੈਗਾ। ਮੇਰਾ ਸਵਾਲ ਇਹ ਹੈਗਾ ਇਹਨਾਂ ਅੰਕੜਿਆਂ 'ਤੇ ਕੈਪਟਨ ਸਰਕਾਰ ਨੂੰ ਖੁਸ਼ ਹੋਣਾ ਚਾਹੀਦਾ ਜਾਂ ਬਾਦਲ ਸਰਕਾਰ ਨੂੰ ਖੁਸ਼ ਹੋਣਾ ਚਾਹੀਦਾ? ਇਹ ਪਹਿਲਾਂ ਲੰਘ ਗਈ ਹੈ, ਕੁਛ ਨਹੀਂ ਉਹਨਾਂ 'ਤੇ ਦੁਰਲਾਂ 'ਤੇ ਆ ਦੋਵਾਂ 'ਤੇ ਹੀ, ਦੋਵਾਂ ਸਰਕਾਰਾਂ 'ਤੇ ਹੀ ਕਿ ਤੁਸੀਂ ਇੰਨਾ ਲੋਕਾਂ ਨੂੰ ਕਿੱਥੇ ਧੱਕ ਦਿੱਤਾ, ਨਸ਼ਿਆਂ 'ਚ ਡੋਬ ਦਿੱਤਾ। ਪਹਿਲੀ ਸਰਕਾਰ ਲਗਾਤਾਰ ਨਾ ਕਰਦੀ ਆ ਰਹੀ, ਜਦੋਂ ਰਾਹੁਲ ਗਾਂਧੀ ਨੇ ਇੱਥੇ ਬਿਆਨ ਦਿੱਤਾ ਸੀਗਾ ਇੰਨਾ ਨਸ਼ਾ ਫੈਲ ਗਿਆ, ਉਹ ਕਹਿੰਦੇ ਜੀ ਬਦਨਾਮ ਕਰਦੇ। ਮੈਨੂੰ ਪਤਾ ਅਸੀਂ ਬੰਧੂਆ ਮਜ਼ਦੂਰ ਬਾਰੇ ਰਿਸਰਚ ਕੀਤੀ ਅੱਜ ਤੋਂ 25 ਸਾਲ ਪਹਿਲਾਂ, ਕਹਿੰਦੇ ਜੀ ਤੁਸੀਂ ਬਦਨਾਮ ਕਰਦੇ ਆ। ਇੱਕੋ ਵਾਰੀ ਇਹਨਾਂ ਨੇ ਸਾਡੇ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਪੀਯੂ ਦੇ ਵਿੱਚ, ਮੈਨੂੰ ਯਾਦ ਹੈ ਬਿਲਕੁਲ ਬਿਲਕੁਲ ਦੇ ਵਿੱਚ ਬਿਆਨ ਦਿੱਤਾ। ਇਸ ਕਰਕੇ ਸਰਕਾਰ ਉਹਦਾ ਬੇਸਿਸ ਕੀ ਸੀਗਾ, ਉਹਦਾ ਡਾਟਾ ਕੀ ਸੀਗਾ, ਉਹਦਾ ਪੋਲੀਟੀਕਲ ਬਿਆਨ ਹੈ ਨਾ, ਪੋਲੀਟੀਕਲ ਬਿਆਨ। ਨੋ ਨੋ ਨੋ, ਮੈਂ ਦੱਸਦਾ, ਇੱਕ ਮਿੰਟ ਇੱਕ ਮਿੰਟ, ਪ੍ਰਸਮ ਜੀ, ਉਹ ਪੋਲੀਟੀਕਲ ਬਿਆਨ ਸੀ ਨਾ? ਬਿਲਕੁਲ ਪੋਲੀਟੀਕਲ ਸੀਗਾ, ਪਰ ਉਹਦੇ ਚ ਐਗਜ਼ੈਜਰੇਟਡ ਵੀ ਸੀਗਾ, ਬਹੁਤ ਵਧੀਕ ਸੀਗਾ, ਪਰ ਇਹ ਕਹਿ ਦੇਣਾ ਕਿ ਹੈ ਹੀ ਨਹੀਂ, ਇਹ ਵੀ ਬਿਲਕੁਲ ਇੱਕ ਧੱਕਾ। ਜਿਹੜੇ ਮਰਜ਼ੀ ਪਿੰਡ, ਬਹੁਤ ਸੰਖੇਪ ਦੱਸ ਦਿਓ ਮੈਨੂੰ, ਰਾਹੁਲ ਗਾਂਧੀ ਪਿੰਡ ਚੋਂ ਜਿੰਨਾ ਮਰਜ਼ੀ ਨਸ਼ਾ ਲੈ ਲਓ, ਰਾਹੁਲ ਗਾਂਧੀ ਪਿੰਡ ਸੰਖੇਪ ਚ ਫਟਾਫਟ। 2009 ਦੇ ਵਿੱਚ ਪੰਜਾਬ ਗਵਰਨਮੈਂਟ ਵੱਲੋਂ ਇੱਕ ਐਫੀਡੈਵਿਟ ਦਿੱਤਾ ਜਾਂਦਾ ਪੰਜਾਬ ਨੇ ਹਰਿਆਣਾ ਹਾਈ ਕੋਰਟ ਦੇ ਵਿੱਚ ਕਿ ਪੰਜਾਬ ਦੇ ਵਿੱਚ 72.5% ਯੂਥ ਡਰੱਗ ਅਡਿਕਟਸ ਹੈ। ਉਹ ਐਫੀਡੈਵਿਟ ਦਾ ਬੇਸ ਬਣਾ ਕੇ ਰਾਹੁਲ ਗਾਂਧੀ 70% ਕਹਿ ਰਿਹਾ ਕਿ ਡਰੱਗ ਅਡਿਕਟਸ ਹੈ। ਉਹ ਐਫੀਡੈਵਿਟ ਯੂਥ ਕਿਹਾ ਸੀ, ਯੂਥ ਉਹਨਾਂ ਨੇ, ਯੂਥ ਸ਼ਬਦ ਵਰਤਿਆ, ਯੂਥ ਹਾਂ, 72.5% ਯੂਥ ਜਿਹੜਾ ਹੈ ਉਹ ਡਰੱਗ ਅਡਿਕਟਸ ਆ ਪੰਜਾਬ 'ਚ। ਸਟੱਡੀ ਸੀਗੀ ਅੰਮ੍ਰਿਤਸਰ GNDT ਦੇ ਇੱਕ ਪ੍ਰੋਫੈਸਰ ਦੀ, ਉਹ ਸਟੱਡੀ ਦਾ ਸੈਂਪਲ ਸੈਂਪਲ ਕੀ ਸੈਂਪਲ ਸੈਂਪਲ ਸਾਰਾ ਡਰੱਗੀ ਦਾ, ਉਹ ਸੰਧੂ ਨੇ ਡਿਨਾਈ ਕਰਤਾ ਸੀ, ਨਾ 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 ਸਭ ਡਿਨਾਈ ਕਰਤਾ ਸੀ। ਮੈਂ ਦੱਸਦਾ ਡਾਕਟਰ ਸੰਧੂ ਦੀ ਸਟੱਡੀ ਗਲਤ ਨਹੀਂ ਸੀ, ਉਹਦੀ ਇੰਟਰਪ੍ਰੀਟੇਸ਼ਨ ਗਲਤ ਹੋਈ ਹੈ। ਉਹਨੇ ਕਿਹਾ ਰਾਹੁਲ ਗਾਂਧੀ ਨੇ ਇੰਟਰਪ੍ਰੀਟੇਸ਼ਨ ਗਲਤ ਕੀਤੀ, ਕਿੰਨੇ ਗਲਤ ਪੰਜਾਬ ਗਵਰਨਮੈਂਟ ਨੇ ਗਲਤ ਕੀਤੀ, ਪੰਜਾਬ ਗਵਰਨਮੈਂਟ ਨਹੀਂ, ਰਾਹੁਲ ਗਾਂਧੀ ਦਾ ਬਿਆਨ ਸਹੀ ਇੰਟਰਪ੍ਰੀਟ ਸੀਗਾ, ਨਹੀਂ ਰਾਹੁਲ ਗਾਂਧੀ ਦਾ ਬਿਆਨ ਤਾਂ ਜਿਹੜਾ ਪੰਜਾਬ ਗਵਰਨਮੈਂਟ ਨੇ ਐਫੀਡੈਵਿਟ ਦਿੱਤਾ ਉਹਦੇ ਬੇਸ ਅਖਬਾਰਾਂ 'ਚ ਆ ਗਿਆ, ਉਸਦੇ ਬੇਸਿਸ ਤੇ ਉਹ ਗੱਲ ਇਹ ਹੈ ਉਹ ਸੈਂਟਰਲ ਸਿਕਿਉਰਿਟੀ ਵਾਲਿਆਂ ਨੇ ਐਫੀਡੈਵਿਟ ਫਾਈਲ ਕਰਿਆ ਸੀ, ਹਰਜੀਤ ਸਿੰਘ ਉਹਦਾ ਨਾਂ ਹੈ, IAS ਅਫਸਰ ਨੇ ਕਰਿਆ ਸੀ। ਉਹਦੇ ਵਿੱਚ ਕਿਤੇ ਨਹੀਂ ਇਹ ਲਿਖਿਆ ਵੀ 2 ਜਿਹੜੇ 72% ਅਡਿਕਟ ਨੇ, ਉਹਨਾਂ ਕਿਹਾ 72% ਯੂਥ ਨੇ ਕਦੇ ਨਾ ਕਦੇ ਡਰੱਗ ਵਰਤੀ ਹੈ। ਅਡਿਕਟ ਇਜ਼ ਸਮਥਿੰਗ, ਪਲੀਜ਼ ਲੈਟ ਮੀ ਕੰਪਲੀਟ ਨਾਓ, ਯੂ ਹੈਵ ਕੰਪਲੀਟਡ ਨਾ, ਲੈਟ ਮੀ ਕੰਪਲੀਟ ਦੈਟ। ਕਦੀ ਨਾ ਕਦੀ ਡਰੱਗ ਵਰਤੀ ਹੈ, ਕਿਉਂਕਿ ਜਿਹੜਾ ਡਰੱਗ ਦਾ ਜਿਹੜੇ ਸਭ ਤੋਂ ਪਹਿਲੀ ਸਟੇਜ ਆਦੀ ਨਹੀਂ ਹੈਗੇ, ਹਾਂ, ਅਡਿਕਟ ਹੋਣਾ ਅਤੇ ਡਰੱਗ ਸਬਸਟੈਂਸ ਯੂਜ਼ ਕਰਨਾ ਦੋਹਾਂ 'ਚ ਬੜਾ ਅੰਤਰ ਹੈ। ਅਤੇ ਫਿਰ ਡਿਪੈਂਡੈਂਟ ਹੋਣਾ, ਇੱਕ ਅਡਿਕਟ ਹੈ, ਅਡਿਕਟ ਤੋਂ ਅੱਗੇ ਇੱਕ ਡਿਪੈਂਡੈਂਸ ਹੈ ਵੀ ਇਹਦੇ ਬਿਨਾਂ ਇਹਨੂੰ ਸਰਦਾ ਹੀ ਨਹੀਂ, ਜੋ ਲੱਤ ਲੱਗ ਜਾਣਾ ਕਹਿੰਦੇ ਆ, ਹਾਂ ਲੱਤ ਲੱਗ ਜਾਣਾ ਤਾਂ ਹੋਰ, ਉਹ ਅਡਿਕਟ ਹੈ, ਉਸ ਤੋਂ ਅੱਗੇ ਤਲਬ, ਤਲਬ ਹੈ ਉਸਨੂੰ, ਠੀਕ ਹੈ। ਸੋ ਇਹ ਜਿਹੜੀਆਂ ਜਿਹੜੇ ਸ਼ਬਦ ਨੇ ਇਹ ਕਿੱਥੋਂ ਆਏ ਨੇ? ਇਹ ਸਭ ਤੋਂ ਪਹਿਲੀ ਸਟੱਡੀ ਜਿਹੜੀ ਪੰਜਾਬ ਦੀ ਹੋਈ, ਅਸਲ 'ਚ ਇਹ ਅਸੀਂ ਕਈ ਵਾਰ ਨਾ ਡੈਪਥ 'ਚ ਨਹੀਂ ਜਾਂਦੇ। ਸਭ ਤੋਂ ਪਹਿਲੀ ਸਟੱਡੀ 1980 ਦੇ ਵਿੱਚ ਹੋਈ, ਫਰੀਦਕੋਟ ਦੇ ਵਿੱਚ ਹੋਈ, ਉੱਥੇ ਜਿਹੜੇ ਪ੍ਰੋਫੈਸਰ ਸੀ ਡਾਕਟਰ ਜਸਵੰਤ ਸਿੰਘ, ਸੈਕਟਰੀ ਦੇ ਪ੍ਰੋਫੈਸਰ, ਕਿਉਂਕਿ ਸੈਕਟਰੀ ਬਣਾ ਲਈ ਜੁੜਿਆ ਹੋਇਆ ਸਾਰਾ, ਠੀਕ ਹੈ। ਉਹਨਾਂ ਨੇ ਪਹਿਲੀ ਸਟੱਡੀ ਇਹ ਕਰੀ ਵੀ ਲੋਕ ਜਿਹੜੇ ਨੇ ਕਦੀ ਵੀ, ਚਾਹੇ ਉਹ ਪੇਨ ਰਿਲੀਵ ਲੈ, ਚਾਹੇ ਐਸਪਰੀਨ ਵੀ ਯੂਜ਼ ਕਰੀ ਹੈ, ਪੈਰਾਸੀਟਾਮੋਲ ਵੀ ਹੈ ਤਾਂ ਨਸ਼ਾ, ਬਰੂਫਨ ਵੀ ਹੈ ਤਾਂ ਨਸ਼ਾ, ਹਰ ਦਵਾਈ ਜਿਹੜੀ ਤੁਹਾਡਾ ਨਰਵਸ ਨੂੰ ਸੁੰਨ ਕਰਦੀ ਹੈ ਉਹ ਨਸ਼ਾ। ਆਮ ਲੋਕ ਕਹਿੰਦੇ ਸੀ ਮੈਂ ਬੇਹੋਸ਼ੀ ਮਹਿਕਮੇ 'ਚ ਰਿਹਾ, ਆਮ ਅਨਪੜ੍ਹ ਤਾਂ ਇਹੀ ਕਹਿੰਦਾ ਸੀ ਕਿ ਜੀ ਉਹਨੂੰ ਨਸ਼ੇ ਦਾ ਟੀਕਾ ਲੱਗਣਾ ਫਿਰ ਓਪਰੇਸ਼ਨ ਹੋਏਗਾ। ਸੋ ਇਹ ਨਸ਼ੇ ਦੇ ਲਫ਼ਜ਼ ਨੂੰ ਬੜਾ ਹੀ ਮਿਸਯੂਜ਼ ਕਰਿਆ ਸਾਡੇ ਇੰਟਲੈਕਚੁਅਲ ਨੇ ਵੀ ਬਹੁਤ ਵਾਰੀ, ਸਾਡੀਆਂ ਕੋਰਟਾਂ ਦੇ ਵਿੱਚ ਵੀ ਬਹੁਤ ਵਾਰੀ, ਸਾਡੇ ਪੋਲੀਟੀਸ਼ੀਅਨ ਨੇ ਵੀ ਬਹੁਤ ਵਾਰੀ। ਹਰਜੀਤ ਸਿੰਘ ਦੀ ਮੈਂ ਸਾਰੀ ਰਿਪੋਰਟ, ਜਿਹੜਾ ਐਫੀਡੈਵਿਟ ਹੈ ਉਹ ਮੈਂ ਖੁਦ ਪੜ੍ਹਿਆ ਵੀ ਉਹਨੇ ਆਹ ਫਾਈਲ ਕਰੀ। ਤੁਸੀਂ ਸਵਾਲ, ਬੜਾ ਵੱਡਾ ਕੀਤਾ, ਦੂਜੇ ਮੈਂ ਸਵਾਲ 'ਤੇ ਆਉਣਾ, ਹੁਣ ਦੂਜੀ ਗੱਲ 'ਤੇ ਆਉਣਾ। ਸੋ ਕਹਿਣਾ 2/3 ਯੂਥ ਨਸ਼ੇ ਦੀ ਅਡਿਕਟ ਹੈ, ਇਹ ਅੱਜ ਵੀ ਪ੍ਰੂਵ ਨਹੀਂ ਹੁੰਦਾ, ਕੋਈ ਪ੍ਰੂਵ ਕਰਕੇ ਦਿਖਾ ਦੇ। ਸੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਸਾਡਾ ਪੋਲੀਟੀਸ਼ਨ ਹੁਣ ਜਦ ਅਸੀਂ ਦੇਖਦੇ ਨਹੀਂ ਉਹਨੂੰ ਪੂਰਾ ਦੇਖਣਾ ਨਹੀਂ। ਹੁਣ ਦੂਜੀ ਗੱਲ 'ਤੇ ਨਾ ਆਉਣਾ, ਦੂਜੀ ਗੱਲ ਇਹ ਹੈ ਵੀ ਇਹ ਜਿਹੜੇ ਅੰਕੜੇ ਨੇ, ਇਹ ਅੰਕੜੇ ਤਾਂ ਸਰਕਾਰਾਂ 'ਚ ਰੋਜ਼ ਰਜਿਸਟਰ ਹੁੰਦੇ ਨੇ, ਉਹ ਜਿਹੜੇ ਉਹਨਾਂ ਦੇ ਵੈਬਸਾਈਟ 'ਤੇ ਪਾ ਤੇ, ਉਹ ਉਹਨਾਂ ਨੇ ਜਵਾਬ 'ਚ ਉਹਨੇ ਇਹੀ ਪੁੱਛਣਾ ਵੀ ਕਿੰਨੇ ਕੇਸ ਰਜਿਸਟਰ ਕਰਨੇ, ਉਹਨੇ ਦੱਸਦੇ। ਇਹਨੂੰ ਆਪਾਂ ਇਹ ਕਹਿਣਾ ਕਿ ਜੀ ਇਹਦੇ 'ਚ ਕਿਸੇ ਦੀ ਬੇਇੱਜ਼ਤੀ ਕਰੀ ਆ ਜਾਂ ਕਿਸੇ, ਉਹਨੇ ਇੱਕ ਫੈਕਟ ਪੁੱਛਿਆ, ਉਹ ਫੈਕਟ ਤਾਂ ਉਹੀ ਦੱਸਿਆ ਜਾਓ ਨਾ, ਮੈਨੂੰ ਕਿਉਂ ਪੁੱਛਦਾ ਕਿ ਜੀ ਰਜਿੰਦਰਾ ਹਸਪਤਾਲ 'ਚ ਪਿਛਲੇ ਸਾਲ 'ਚ ਕਿੰਨੇ ਮਰੀਜ਼ ਦੇਖੇ ਗਏ?
ਉਹ ਮਰੀਜ਼ ਸੱਚੇ ਦੇਖੇ ਗਏ ਝੂਠੇ ਦੇਖੇ ਗਏ ਉਹਨਾਂ ਦਾ ਇਲਾਜ ਹੋਇਆ ਨਾ ਹੋਇਆ ਜਿੰਨੀਆਂ ਉੱਥੇ ਪਰਚੀਆਂ ਬਣੀਆਂ ਮੈਂ ਉਹਨਾਂ ਦੱਸ ਦਿੰਦਾ ਵੀ ਇੰਨੇ ਚਲੋ ਠੀਕ ਹੈ ਹੋਰ ਥੋੜਾ ਇਸ ਕਰਕੇ ਮੇਰੀ ਬੇਨਤੀ ਸੁਣ ਲਓ ਇਸ ਕਰਕੇ ਇਹ ਕਹਿਣਾ ਕਿ ਇਹ ਅੰਕੜਿਆਂ ਨੂੰ ਇਹ ਕੋਈ ਅੱਜ ਨੇ ਕੋਈ ਹੋਰ ਨੇ ਇਹ ਅੰਕੜੇ ਜਾਂ ਪੂਰੇ ਨੇ ਜਾਂ ਇਹ ਅਧੂਰੇ ਨੇ ਇਹ ਨਹੀਂ ਹੈ ਵੱਡੀ ਗੱਲ ਜਿਹੜੀ ਹੈ ਵੱਡੀ ਗੱਲ ਇਹ ਹੈ ਕਿ ਇਹ ਜਵਾਬ ਜਿਹੜਾ ਚਾਹੇ ਸਵਾਲ ਦਾ ਸਾਡਾ ਤੌਰ ਤਰੀਕਾ ਸਾਨੂੰ ਇਹ ਹੁਣ ਇਹ ਕੁਐਸਚਨ ਖੜਾ ਹੁੰਦਾ ਹੈ ਕਿ ਅਸੀਂ ਸਵਾਲ ਜਿਹੜਾ ਸਵਾਲ ਕਰਨ ਵਾਲਾ ਉਹਨੂੰ ਕਿੱਦਾਂ ਬਣਦੇ ਕਿਵੇਂ ਕੁਐਸਚਨ ਕਿਉਂਕਿ ਮੇਰੇ ਕੋਲ ਕਈ MLAs ਨੇ ਪੁੱਛਿਆ ਵੀ ਇਹਨੂੰ ਸਵਾਲ ਨੂੰ ਕਰਿਆ ਕਿਵੇਂ ਜਾਵੇ ਉਹ ਸਵਾਲ ਕਰਨ ਦਾ ਸਾਡਾ ਤੌਰ ਤਰੀਕਾ ਹੈ ਜਿਹਚੋਂ ਮਕੈਨੀਕਲ ਜਵਾਬ ਆਏਗਾ ਜਿਹਦੇ ਵਿੱਚੋਂ ਉਹਦੀ ਜਿਹੜੀ ਅਸਲੀ ਜੜ ਹੈ ਜੇ ਕੋਈ ਉਹਨੂੰ ਪੁੱਛੇ ਕਿੰਨੇ ਸੁਇਸਾਈਡ ਹੋਏ ਕਿਸਾਨ ਦੇ ਉਦਾਂ ਦੀਆਂ ਇੰਨੇ ਹੋ ਗਏ ਇਹਨਾਂ ਨੂੰ ਬੈਨੀਫਿਟ ਦੇਤਾ ਜਿੰਨਾ ਸਵਾਲ ਕੀਤਾ ਗਿਆ ਉਹਨਾਂ ਜਵਾਬ ਮਿਲੂਗਾ ਨਾ ਸੋ ਹੋ ਕਿਉਂ ਨਾ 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 ਕਿਉਂ ਹੋ ਰਿਹਾ ਸਵਾਲ ਹੀ ਨਹੀਂ ਪੁੱਛਿਆ ਜਾ ਸਕਦਾ ਉਹ ਕਹਿੰਦੇ ਤਾਂ ਸਟੇਜ ਦਾ ਕੋਈ ਮਤਲਬ ਹੀ ਨਹੀਂ ਹੈ ਤੁਸੀਂ ਅੰਕੜੇ ਪੁੱਛ ਸਕਦੇ ਹੋ ਸਰਕਾਰ ਸੋ ਸਰਕਾਰ ਅੰਕੜੇ 'ਤੇ ਖੇਡ ਰਹੀ ਹੈ ਇੱਕ ਲਾਸਟ ਗੱਲ ਮੈਂ ਇਹ ਕਹਾਂਗਾ ਵੀ ਜਦ ਤੁਸੀਂ ਇਹ ਸੋਸ਼ੀਓ ਇਕਨੋਮਿਕ ਪੋਲੀਟੀਕਲ ਪ੍ਰੋਬਲਮ ਹੈ ਇਹ ਗੁੰਡਿਆਂ ਦੀ ਪ੍ਰੋਬਲਮ ਹੈ ਇਹ ਡਰੱਗ ਤਸਕਰ ਪੁਲਿਸ ਪੋਲੀਟੀਸ਼ੀਅਨ ਅਤੇ ਬਿਊਰੋਕਰੇਟ ਮੈਨੀ ਪੀਪਲ ਡੋਂਟ ਨੇਮ ਦੀ ਬਿਊਰੋਕਰੇਟਸ ਬਿਊਰੋਕਰੇਟਸ ਆਰ ਆਲਸੋ ਪਾਰਟੀ ਇਹ ਰੜੇ ਹੋਏ ਨੇ ਇਹ ਰਲ ਕੇ ਕਰ ਰਹੇ ਨੇ ਤੁਸੀਂ ਬਿਊਰੋਕਰੇਟ ਦਾ ਸਵਾਲ ਵੀ ਵਿੱਚ ਲਿਆਉਂਦਾ ਮੈਂ ਥੋੜਾ ਬ੍ਰੇਕ ਲਵਾਂ ਇੱਕ ਵਾਰ ਇੱਕ ਲਾਈਨ ਜੀ ਟੈਕਨੋ ਲੀਗਲ ਇਹਦਾ ਸੋਲੂਸ਼ਨ ਨਹੀਂ ਹੈ ਇਹ ਟੈਕਨੋ ਲੀਗਲ ਸੋਲੂਸ਼ਨ ਅੱਜ ਤੱਕ ਵੀ ਇਹਨਾਂ ਨੂੰ ਸਜ਼ਾ ਦੇ ਦਿਓ ਡੋਪ ਟੈਸਟ ਕਰ ਦਿਓ ਫਾਂਸੀ ਦੀ ਸਜ਼ਾ ਦੇ ਦਿਓ ਇਹ ਟੈਕਨੋ ਲੀਗਲ ਜਾਇਦਾਦ ਜ਼ਬਤ ਕਰ ਲਓ ਇਹ ਟੈਕਨੋ ਲੀਗਲ ਸੋਲੂਸ਼ਨ ਹੈ ਟੈਕਨੋ ਲੀਗਲ ਸੋਲੂਸ਼ਨ ਇਜ਼ ਨਾਟ ਦੀ ਸੋਲੂਸ਼ਨ ਟੂ ਦਿਸ ਪ੍ਰੋਬਲਮ ਚਲੋ ਇੱਕ ਛੋਟਾ ਬ੍ਰੇਕ ਲੈਣੇ ਡਾਕਟਰ ਸਾਹਿਬ ਨੇ ਇੱਕ ਗੋਲੀਆਂ ਦਾ ਜ਼ਿਕਰ ਕਰ ਲਿਆ ਸੀਗਾ ਅਤੇ ਗੋਲੀਆਂ ਦਾ ਡਾਟਾ ਵੀ ਉਸ ਅੰਕੜਿਆਂ ਦੇ ਵਿੱਚ ਪਿਆ ਹੋਇਆ CBCS ਜਿਹੜਾ ਕਿ ਸਿਰਫ ਹੈਗਾ ਉਹਦਾ ਵੀ ਜ਼ਿਕਰ ਹੋਇਆ ਡਾਕਟਰ ਸਾਹਿਬ ਨੇ ਇਹ ਸਾਰੇ ਅੰਕੜੇ ਪੜ੍ਹੇ ਵੀ ਹੋਣਗੇ ਗੋਲੀਆਂ ਦੀ ਤਾਦਾਦ ਆ ਜਿਹੜੀ ਉਹ ਪੰਜਾਬ ਦੇ ਖਾਨੇ ਦੇ ਅੱਗੇ ਜ਼ਿਆਦਾ ਕਿਉਂ ਪਈ ਆ ਬ੍ਰੇਕ ਤੋਂ ਵਾਪਸ ਆ ਕੇ ਪੁੱਛੂੰਗਾ ਜ਼ਰੂਰ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਪੰਜਾਬ ਵਿੱਚ ਨਸ਼ੇ ਦੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਅੰਕੜੇ ਨੇ ਕਿਹੜੀ ਰਾਜਨੀਤੀ ਨੂੰ ਨੰਗਾ ਕੀਤਾ ਡਾਟਾ ਗਰਗ ਜਿਹੜਾ ਮੈਂ ਸਵਾਲ ਛੱਡ ਕੇ ਗਿਆ ਸੀ ਗੋਲੀਆਂ ਵਾਲਾ ਅਤੇ CBCS ਵਾਲਾ ਉਹਦਾ ਜਵਾਬ ਕੀ ਤੁਸੀਂ ਦੇਵੋਗੇ ਹਾਂ ਜਾਂ ਅਸੀਂ ਮੈਡੀਕਲ ਕਾਲਜ ਪੜ੍ਹਦੇ ਸੀ ਉਦੋਂ ਵੀ ਲੋਕ ਕਹਿੰਦੇ ਇਹ ਮੈਂਡਿਕਸ ਮਹਿੰਦੀ ਕਹਿੰਦੇ ਸੀ ਉਹਨੂੰ ਇਹ ਮਹਿੰਦੀ ਖਾ ਕੇ ਤੁਰਿਆ ਫਿਰਦਾ ਐਮਫੀਟਾਮੀਨ ਹੈ CBCS ਜਿਹੜੀ ਤੁਸੀਂ ਗੱਲ ਕਰਦੇ ਹੋ ਅਸਲ 'ਚ ਕੀ ਹੈ ਪੰਜਾਬ ਦੇ ਵਿੱਚ ਜਿਹੜੀ ਕੈਮੀਕਲ ਨਸ਼ੇ ਨੇ ਜਿਹਨੂੰ ਅਸੀਂ ਕਹਿੰਦੇ ਹਾਂ ਜਿਹੜੀਆਂ ਫਾਰਮਾਸਿਊਟੀਕਲ ਰਾਦਰ ਕੈਮੀਕਲ ਨਹੀਂ ਮੈਂ ਕਹਾਂਗਾ ਕੈਮੀਕਲ ਤਾਂ ਹੈਰਨ ਵੀ ਹੈ ਵਿੱਚੋਂ ਨਿਕਲ ਕੇ ਫਾਰਮਾਸਿਊਟੀਕਲ ਨਸ਼ੇ ਫਾਰਮਾਸਿਊਟੀਕਲ ਨਸ਼ੇ ਬਹੁਤ ਜ਼ਿਆਦਾ ਸ਼ਰਿਆਂ ਵਿਕ ਰਹੇ ਨੇ ਅਤੇ ਜਿਹੜੇ ਡਰੱਗ ਇੰਸਪੈਕਟਰ ਆਏ ਹੋਏ ਨੇ ਉਹ ਸਿਰਫ ਮਹੀਨਾ ਇਕੱਠਾ ਕਰਨ 'ਤੇ ਆਏ ਹੋਏ ਨੇ ਉਹ ਕੋਈ ਨਹੀਂ ਜਾ ਕੇ ਫੜਦੇ ਇਹਨਾਂ ਨੂੰ ਵੀ ਜਿਹੜੇ ਨਸ਼ੇ ਸ਼ਰਿਆਂ ਵਿਕ ਰਹੇ ਨੇ ਪਰ ਜੇ ਕਿਸੇ ਨੂੰ ਸੱਚਮੁੱਚੀ ਐਂਟੀਪ੍ਰੈਕਸ ਦੀ ਗੋਲੀ ਦੀ ਲੋੜ ਹੋਵੇ ਸੱਚਮੁੱਚੀ ਪੈਰਾਸੀਟਾਮੋਲ ਦੀ ਗੋਲੀ ਉਸ ਦੀ ਲੋੜ ਹੋਵੇ ਆਪਣਾ ਮੇਲੀਅਮ ਦੀ ਗੋਲੀ ਦੀ ਜਾਂ ਡਾਜ਼ੇਪਨ ਦੀ ਜਾਂ ਗਾਰਡੀਨਲ ਦੀ ਗੋਲੀ ਦੀ ਤਾਂ ਉਹਨੂੰ ਨਹੀਂ ਮਿਲੇਗੀ ਉਹਨੂੰ ਨਹੀਂ ਮਿਲੇਗੀ ਉਹ ਦਰਦ ਨਾਲ ਉਹ ਉਨਿੰਦੇ ਨਾਲ ਜਿੰਨਾ ਮਰਜ਼ੀ ਦੁਖੀ ਹੋਈ ਜਾਵੇ ਕਿਉਂਕਿ ਅਸੀਂ ਰੂਲ ਇੰਨੇ ਸਖਤ ਬਣਾ ਤੇ ਕਿ ਜਿਹਨੂੰ ਲੋੜ ਆ ਉਹਨੂੰ ਨਾ ਮਿਲੇ ਜਿਹਨੂੰ ਲੋੜ ਨਹੀਂ ਆ ਉਹ ਜਿੰਨੀ ਮਰਜ਼ੀ ਸਮਗਲਿੰਗ ਕਰੇ ਇਹਦੀ ਇੱਕ ਛੋਟੀ ਜਿਹੀ ਉਦਾਹਰਨ ਦੇਊਂਗਾ ਜਿਹੜੀ ਤੁਸੀਂ ਗੋਲੀਆਂ ਦੀ ਗੱਲ ਕਰੀ ਹੈ ਆ NDPS ਐਕਟ ਤੋਂ ਪਹਿਲਾਂ ਇਹ ਐਕਟ ਨੇ ਖਰਾਬ ਕਰਿਆ ਮਾਰਫੀਨ ਪੈਥੀਡੀਨ ਫੋਰਟਵਿਨ ਕੰਪੋਜ਼ ਆਮ ਹੀ ਪਈ ਹੁੰਦੀ ਆਪਰੇਸ਼ਨ ਥੀਏਟਰਾਂ 'ਚ ਮੈਂ ਐਨੈਸਥੀਆ ਡਿਪਾਰਟਮੈਂਟ 'ਚ ਰਿਹਾ ਮੈਨੂੰ ਅੱਜ ਤੱਕ ਇੱਕ ਬੰਦਾ ਨਹੀਂ ਮਿਲਿਆ ਵੀ ਅਡਿਕਟ ਹੋਇਆ ਹੋਵੇ ਕਲਾਸ ਹੋ ਰਿਹਾ ਹੋਵੇ ਸਾਹਮਣੇ ਟੋਕਰੀ 'ਚ ਪਈ ਹੁੰਦੀ ਕਿਉਂਕਿ ਮਰੀਜ਼ ਨੇ ਫਟਾਫਟ ਲਾਉਣੀ ਹੁੰਦੀ ਹੈ ਉਹਨੂੰ ਫਟਾਫਟ ਬਚਾਉਣਾ ਹੁੰਦਾ ਉਹਨੂੰ ਫਟਾਫਟ ਸੁਲਾਉਣਾ ਹੁੰਦਾ ਐਡੇ ਗਹਿਰੇ ਨਸ਼ੇ ਆਪਰੇਸ਼ਨ ਥੀਏਟਰ 'ਚ ਹਰ ਵਕਤ ਸਾਡੇ ਕੋਲ ਪੈ ਰਹਿੰਦੇ ਸੀ ਔਰ ਅਸੀਂ ਬਹੁਤਾ ਉਹਦੀ ਗਿਣਤੀ ਵੀ ਨਹੀਂ ਕਰਦੇ ਸੀ ਕਿੰਨੇ ਤੋੜ 'ਤੇ ਇੰਪਿਊਡ ਕਿਉਂਕਿ ਪਤਾ ਨਹੀਂ ਕਾਇ ਲਾਉਣੇ ਪੈ ਜਾਂਦੇ ਨੇ ਉਦੋਂ ਬਹੁਤੀ ਕਈ ਵਾਰ ਗਿਣਤੀ ਵੀ ਨਹੀਂ ਹੁੰਦੀ ਉਹਨਾਂ 'ਚੋਂ ਹਿਸਾਬ ਲਾਇਆ ਜਾਂਦਾ ਵੀ ਇੰਨੀ ਕੁ ਲੱਗੀ ਉਹਨੂੰ ਡੋਜ਼ ਕੈਲਕੂਲੇਟ ਕਰਦਾ ਇੰਪਿਊਡ ਬਾਅਦ 'ਚ ਦੇਖਦੇ ਵੀ ਇੰਪਿਊਡ ਦੀ ਸਟਰੈਂਥ ਕਿੰਨੀ ਸੀ ਇਹਦੇ 'ਚ ਐਕਚੁਅਲ ਕਿੰਨੀ ਸੀ ਡੋਜ਼ ਅਸੀਂ ਦੇਖਦੇ ਵੀ ਇੰਨੀ ਡੋਜ਼ ਲਾਈ ਆ ਅਤੇ ਉਹ ਲਾਤੀ ਉਦੋਂ ਬਾਅਦ ਇੰਪਿਊਡ ਕੋਈ ਵੱਧ ਡੋਜ਼ ਵਾਲਾ ਘੱਟ ਡੋਜ਼ ਵਾਲਾ ਉਹਨੇ ਨਰਸ ਨੇ ਜਦ ਭਰੇ ਉਦੋਂ ਉਹਨੇ ਡੋਜ਼ ਕੈਲਕੂਲੇਟ ਕਰਕੇ ਭਰਿਆ ਬਸ ਸੰਤ ਤੱਕ ਵੀ ਟੀਕਾ ਉਹਨੇ ਭਰ ਕੇ ਫੜਾ ਦੇਣਾ ਸੋ ਕਹਿਣ ਦਾ ਮੇਰਾ ਮਤਲਬ ਉਦੋਂ ਲੋਕ ਨਸ਼ਿਆਂ 'ਚ ਨਹੀਂ ਲੱਗਦੇ ਸੀ ਪਰ ਮਾੜਾ ਮੋਟਾ ਕੈਮਿਸਟਰਾਂ ਨੂੰ ਲੈ ਕੇ ਲੋਕ ਖਾਂਦੇ ਵੀ ਸੀਗੇ ਇਹ ਨਹੀਂ ਵੀ ਲੋਕ ਨਸ਼ੇ ਨਹੀਂ ਖਾਂਦੇ ਸੀ ਹੁਣ ਜਿਹੜਾ ਨਸ਼ਹਿਰੀ ਬਣ ਰਹੇ ਨੇ ਉਹ ਇਸ ਕਰਕੇ ਨਹੀਂ ਬਣ ਰਹੇ ਕਿ ਨਸ਼ੇ ਜਿਹੜੇ ਨੇ ਦੋ ਨੰਬਰ 'ਚ ਵਿਕ ਰਹੇ ਨੇ ਉਹ ਕੋਈ ਹੋਰ ਕਾਰਨ ਨੇ ਪਰ ਡਰੱਗਸ ਦੋ ਨੰਬਰ 'ਚ ਸ਼ਹਿਰਾਂ ਵਿਕਣੀਆਂ ਨੇ ਡਰੱਗ ਇੰਸਪੈਕਟਰ ਨੇ 42 ਹੋਰ ਇਹਦੇ 'ਚ ਨਾਕਾਮੀ ਕਿੰਦੀ ਹੈ ਹੈਲਥ ਡਿਪਾਰਟਮੈਂਟ ਦੀ ਬਿਊਰੋਕਰੇਸੀ ਦੀ ਕਿੰਦੀ ਨਾਕਾਮੀ ਹੈ ਬਿਊਰੋਕਰੇਟ ਇਹਨਾਂ ਨੇ ਲਾਇਆ ਹੋਇਆ ਬਹੁਤ ਦੇਰ ਤੋਂ ਉਹ ਡਰੱਗ ਕਮਿਸ਼ਨਰ ਆਫ ਪੰਜਾਬ ਹੈ ਅਤੇ ਇੱਕ ਵਾਰੀ ਆ ਫੂਡ ਅਤੇ ਡਰੱਗ ਦਾ ਇਕੱਠਾ ਹੀ ਉਹਦੇ ਕੋਲ ਤਾਂ ਖੈਰ 9 ਮਹਿਕਮੇ ਸੀਗੇ ਹੁਣ ਵੀ ਨੇ ਉਹ ਫੂਡ ਅਤੇ ਡਰੱਗ ਦਾ ਸੀ ਉਹਨੂੰ ਅਸੀਂ ਆਹ ਤੇਲ ਸਰੋਂ ਦਾ ਤੇਲ ਮਿਲਾਵਟ ਵਾਲਾ ਹਾਈ ਕੋਰਟ ਕੇਸ ਪਿਆ ਪੈਂਡਿੰਗ ਕਪੂਰਥਲੇ ਦਾ ਵਿਚਾਰਾ ਡੀਲਰ ਸੀ ਤੇਲ ਦਾ ਹੀ ਉਹਨੇ ਦਿਖਾ ਗਿਆ ਚੌਲਾਂ ਦੀ ਫੱਕ ਦਾ ਤੇਲ ਬੀਜਿਆ ਜਾ ਰਿਹਾ ਵੇਚਿਆ ਜਾ ਰਿਹਾ ਤਾਂ ਉਸ ਕਮਿਸ਼ਨਰ ਨੇ ਉਹਨੂੰ ਬੁਲਾ ਕੇ ਕਿਹਾ ਕਹਿੰਦਾ ਫਿਰ ਕੀ ਹੈ ਜਿੰਨਾ ਮਰਜ਼ੀ ਰੌਲਾ ਪਾ ਲਓ ਸਾਡੇ ਤਾਂ ਪੈਸੇ ਬੰਦੇ ਨੇ ਰਸਮਜੀਤ ਸਿੰਘ STF ਇਸ ਤੋਂ ਇਲਾਵਾ ਹੋਰ ਕਿੰਨੇ ਪ੍ਰੋਗਰਾਮ ਸ਼ੁਰੂ ਕੀਤੇ ਗਏ ਡਾਕਟਰ ਸਾਹਿਬ ਕੋਈ ਜ਼ਿਕਰ ਵੀ ਕਰਦੇ ਵੱਡੀ ਪ੍ਰੋਗਰਾਮ ਜੇ ਉਹ ਬੜੇ ਪ੍ਰੋਗਰਾਮ ਸ਼ੁਰੂ ਕੀਤੇ ਗਏ ਉਸ ਦਾ ਕੋਈ ਅਸਰ ਹੋ ਰਿਹਾ ਕੁਛ ਨਹੀਂ ਹੋਊਗਾ ਤੁਸੀਂ ਆਪਾਂ ਹਮੇਸ਼ਾ ਨਾਚ ਕਿਉਂ ਰੱਖਦੇ ਹਾਂ ਨਹੀਂ ਮੈਂ ਇਸ ਕਰਕੇ ਕੋਈ ਮਾੜਾ ਸਰਕਾਰ
ਲਹੂ ਮਾਸ ਦੇ ਜਾਂ ਕੋਈ ਇਮੋਸ਼ਨਸ ਦੇ ਜਾਂ ਜਿਨ੍ਹਾਂ ਦੀ ਕੋਈ ਜ਼ਿੰਦਗੀ ਇੰਝ ਨਜ਼ਰ ਨਹੀਂ ਆਉਂਦੇ, ਸਿਰਫ ਅਤੇ ਸਿਰਫ ਉਹਨਾਂ ਨੂੰ ਵੋਟਾਂ ਤੁਰੀਆਂ ਫਿਰਦੀਆਂ ਵੋਟਾਂ ਨਜ਼ਰ ਆਉਂਦੀਆਂ। ਜਦ ਤੱਕ ਇਨਸਾਨ ਨੂੰ ਇਨਸਾਨ ਉਹ ਰਿਕਗਨਾਈਜ਼ ਨਹੀਂ ਕਰਨਗੇ, ਉਹਨਾਂ ਦਾ ਸਾਂਭ ਸੰਭਾਲ ਦੀ ਆਪਣੀ ਜ਼ਿੰਮੇਵਾਰੀ ਨਹੀਂ ਲੈਣਗੇ, ਔਰ ਉਹਨਾਂ ਨੂੰ ਇੱਕ ਆਪਣੇ ਸਬਜੈਕਟ ਯਾਨੀ ਆਪਣੇ ਥੱਲੇ ਜਿਹੜੇ ਰਾਜ ਕਰਨ ਲਈ ਇੱਕ ਥੱਲੇ ਲੋਕ ਰੱਖੇ ਹੋਏ ਆ ਬਸ ਉਸ ਤਰ੍ਹਾਂ ਸਮਝਣਗੇ, ਅਤੇ ਇਹ ਗੈਪ ਰਹੂਗਾ ਹੀ ਰਹੂਗਾ, ਇਹ ਐਟੀਚਿਊਡ ਵੀ ਰਹੂਗਾ ਹੀ ਰਹੂਗਾ। ਇਸ ਕਰਕੇ ਤੁਸੀਂ ਜਿਹੜੀ ਕਹਿੰਦੇ ਨੇ ਹਰ ਗੱਲ ਨੂੰ ਨਾ ਤੁਸੀਂ ਕਿਉਂ ਕਰ ਦਿੰਦੇ ਆ, ਲਿਆਉਣ ਵਾਲਾ ਕੌਣ ਆ ਪਹਿਲਾਂ, ਹਟਾਉਣ ਵਾਲੇ ਦੀ ਗੱਲ ਬਾਅਦ 'ਚ ਕਰਦੇ ਹਾਂ, ਲਿਆਉਣ ਵਾਲੇ ਇਹੀ ਬੰਦੇ ਆ ਸਾਰੇ। ਕਿਵੇਂ ਆਇਆ ਨਸ਼ਾ 1985 ਤੋਂ ਪਹਿਲਾਂ ਤਾਂ ਨਹੀਂ ਸੀ ਜਦੋਂ NDP ਇਸ ਐਕਟ ਆਇਆ, ਜਿਹੜੇ ਬੰਦੇ ਖਾਂਦੇ ਸੀ ਉਹਨਾਂ ਨੂੰ ਤੁਸੀਂ ਗੈਰ ਕਾਨੂੰਨੀ ਕਰਾਰ ਦੇ ਦਿੱਤਾ, ਇੱਕ ਮਾਰਕੀਟ ਬਣੀ, ਮਾਰਕੀਟ ਤੋਂ ਗਾਂ ਜਿਹੜਾ ਨਸ਼ੇ ਫੈਲਦੇ ਤੁਹਾਡਾ ਕੀ ਖਿਆਲ ਆ ਕਿ ਉਂਝ ਮੈਂ ਕਹਿਤਾ ਕਿਸੇ ਨੇ ਤਾਂ ਲੋਕ ਜਾ ਕੇ ਨਸ਼ੇ ਲੈਣ ਲੱਗ ਜਾਣਗੇ, ਨਾ ਸਿਸਟਮੈਟਿਕਲੀ ਕਲਟੀਵੇਟ ਕੀਤੇ ਜਾਂਦਾ। ਤੁਸੀਂ ਅਮਰੀਕਾ ਦਾ ਦੇਖ ਲਓ ਕਿ ਸਿਗਟਾਂ ਕਿਵੇਂ ਲਾਉਂਦੇ ਸੀ, ਬੱਚਿਆਂ ਨੂੰ ਭੇਜਿਆ ਜਾਂਦਾ ਸੀ ਸਕੂਲਾਂ 'ਚ ਜਾ ਕੇ ਫ੍ਰੀ ਸਿਗਟਾਂ, ਸਾਡੀ ਚਾਹ ਕਿਵੇਂ ਲੱਗੀ ਇੱਥੇ, ਸਾਡੀ ਚਾਹ ਇੰਝ ਹੀ ਲੱਗੀ ਪਹਿਲਾਂ ਫ੍ਰੀ ਚਾਹ ਪਿਲਾਉਂਦੇ ਸੀ ਅੰਗਰੇਜ਼, ਫਿਰ ਸਾਰੇ ਹੁਣ ਹਰ ਘਰ 'ਚ ਚਾਹ ਪੀਂਦਾ ਜਾਂਦੀਆਂ ਪਹਿਲਾਂ ਚਾਹ ਪੁੱਛਦੇ। ਕੋਈ ਡੂੰਘੀ ਸਾਜ਼ਿਸ਼ ਲੱਗਦੀ ਹੈ? ਨਹੀਂ ਨਹੀਂ ਨਹੀਂ, ਮੈਂ ਇਹ ਕਹਿੰਦਾ ਕਿ ਪੈਸਾ ਕਮਾਉਣ ਲਈ ਲੋਕਾਂ ਦੀ ਜ਼ਿੰਦਗੀ ਤਬਾਹ ਕਰਕੇ ਲਾਸ਼ਾਂ ਦੇ ਉੱਤੇ ਵੀ ਪੈਸਾ ਕਮਾਇਆ ਜਾ ਰਿਹਾ, ਸਾਡੇ ਯੂਥ ਨੂੰ ਪੰਜਾਬ ਦੇ ਭਵਿੱਖ ਨੂੰ ਤਬਾਹ ਕਰਕੇ। ਔਰ ਤੁਸੀਂ ਹੋਰ ਛੱਡੋ, ਤੁਸੀਂ ਇਹ ਤਾਂ ਨਸ਼ੇ ਆ ਨਾ, ਸਾਡੀ ਜ਼ਮੀਨ ਨਸ਼ੇੜੀ ਕਿਹਨੇ ਕੀਤੀ ਆ, ਐਗਰੀਕਲਚਰ ਯੂਨੀਵਰਸਿਟੀ ਨੇ ਕਰਾਈ ਆ, ਔਰ ਜਿੰਨੀ ਜ਼ਮੀਨ ਨੂੰ ਕਿੰਨੇ ਕੈਮੀਕਲ ਇਨਸੈਕਟੀਸਾਈਡ ਪੈਸਟੀਸਾਈਡ ਦੀ ਲੋੜ ਹੁੰਦੀ ਆ, ਘੁੰਮਣ ਜੀ ਵੀ ਜਾਣਦੇ ਆ, ਉਹਦੇ ਨਾਲ ਜਿਹੜੇ ਜੱਟ ਜ਼ਿਮੀਂਦਾਰਾਂ ਨੂੰ ਇਨਕਰੇਜ ਕਰ ਕਰਕੇ ਤਿੰਨ ਤਿੰਨ ਗੁਣਾ ਚਾਰ ਚਾਰ ਗੁਣਾ ਹਾਲਤ ਇਹ ਬਣ ਗਈ ਕਿ ਕੈਂਸਰ ਫੈਲ ਗਿਆ, ਉਹ ਕਿਤੇ ਘੱਟ ਖਤਰਨਾਕ ਨਹੀਂ ਹੈਗਾ। ਇਸ ਕਰਕੇ ਜਿਹੜੀ ਵੀ ਚੀਜ਼ ਨੂੰ ਤੁਸੀਂ ਪੈਸੇ ਦੇ ਨਾਲ ਹੀ ਸਾਰੀ ਚੀਜ਼ ਨੂੰ ਕਰਾਂਗੇ ਕਿ ਪੈਸਾ ਕਿਵੇਂ ਇਕੱਠਾ ਕਰਨਾ, ਲੋਕਾਂ ਦੀ ਸਿਹਤ, ਸਾਡਾ ਵਾਤਾਵਰਨ ਸਾਰਾ ਕੀ ਹੋਊਗਾ, ਉਹਦੇ ਵੱਲ ਕੋਈ ਧਿਆਨ ਨਹੀਂ ਦੇਣਾ, ਉਹਦਾ ਅਲਟੀਮੇਟ ਰਿਜ਼ਲਟ ਇਹ ਨਿਕਲੂਗਾ ਕਿ ਉਹ ਬੰਦੇ ਤਾਂ ਨਹੀਂ ਠੀਕ ਕਰਨਗੇ ਜਿਹਨਾਂ ਨੂੰ ਪੈਸਾ ਤਾਂ ਫਾਇਦਾ ਹੋ ਰਿਹਾ, ਇਹਨੂੰ ਠੀਕ ਕਰਨ ਵਾਲੇ ਥੱਲਿਓਂ ਹੀ ਕੋਈ ਲੋਕ ਮੂਵਮੈਂਟ ਜਾਂ ਐਕਟੀਵਿਸਟ ਹੋਣਗੇ ਜਿਹੜੇ ਇਹਨੂੰ ਨੱਥ ਪਾਉਣਗੇ। ਕਮਲ ਸਾਹਿਬ, ਇਸ ਸਵਾਲ ਦਾ ਜਵਾਬ ਦੇਣਾ ਚਾਹੋਗੇ? ਜਿਹੜਾ ਸਵਾਲ ਪ੍ਰੋਫੈਸਰ ਮਨਜੀਤ ਸਿੰਘ ਨੇ ਖੜਾ ਕੀਤਾ, ਇਹਨਾਂ ਨੇ ਤਾਂ ਇੱਥੇ ਦੀ ਜ਼ਮੀਨ 'ਤੇ ਵੀ ਸਵਾਲ ਖੜੇ ਕਰਤੇ ਆ, ਇੱਥੋਂ ਦੀ ਜਵਾਨੀ 'ਤੇ ਵੀ ਸਵਾਲ ਖੜੇ ਕਰਤੇ ਆ, ਪੰਜਾਬ ਨੂੰ ਨਰਕੋ ਟੈਰਿਜ਼ਮ ਖਾ ਰਿਹਾ ਹੈਗਾ, ਪਰ ਇਸ ਦੇ ਵਿਚਾਲੇ ਜਿਹੜੀਆਂ ਨੀਤੀਆਂ ਹੈਗੀਆਂ ਉਹ ਜ਼ਿਆਦਾ ਵੱਡੇ ਸਾਜ਼ਿਸ਼ ਨਾਲ ਖਾ ਰਹੀਆਂ। ਦੇਖੋ, ਮੈਂ ਤਾਂ ਇਹਨਾਂ ਹੀ ਕਹਿਣਾ ਚਾਹਾਂਗਾ ਕਿ ਇਹ ਜਿਹੜੀ ਪ੍ਰੋਬਲਮ ਹੈ ਦੋ ਲੈਵਲ 'ਤੇ ਹੈ, ਇੱਕ ਤਾਂ ਹੈ ਜਿਹੜੇ ਇਸ ਵੇਲੇ ਡਰੱਗ ਅਡਿਕਟ ਹੋ ਗਏ ਜਾਂ ਕਿਸੇ ਨਾ ਕਿਸੇ ਰੂਪ 'ਚ ਕੋਈ ਡਰੱਗ ਲੈ ਰਹੇ ਆ ਪਰ ਅਡਿਕਟ ਨਹੀਂ ਹਨ, ਡਿਪੈਂਡੈਂਟ ਨਹੀਂ ਹਨ, ਉਹਨਾਂ ਨੂੰ ਕਿਵੇਂ ਲੀ ਤੇ ਲਿਆਉਣਾ, ਖਾਸ ਕਰਕੇ ਜਿਹੜੇ ਡਰੱਗ ਅਡਿਕਟਸ ਨੇ ਉਹਨਾਂ ਨੂੰ ਮੇਨ। ਤੁਸੀਂ ਮੇਰਾ ਸਵਾਲ ਛੱਡ ਕੇ ਕਿ ਦੇਣਾ ਨਹੀਂ ਚਾਹੁੰਦੇ ਉਸ ਦਾ ਜਵਾਬ? ਨਹੀਂ, ਮੈਂ ਦੇ ਰਿਹਾ ਨਾ। ਦੂਸਰਾ ਜਿਹੜਾ ਹੈ ਕਿ ਇਹ ਜਿਹੜਾ ਪ੍ਰੋਗਰਾਮ ਆ ਸਾਰਾ, ਇਹ ਇਸ ਤਰ੍ਹਾਂ ਉਲੀਕਿਆ ਜਾ ਰਿਹਾ ਹੈਗਾ ਕਿ ਜਿਵੇਂ ਇਹ ਲੀਗਲ ਪ੍ਰੋਬਲਮ ਹੈ, ਲਾਅ ਐਂਡ ਆਰਡਰ ਦੀ ਪ੍ਰੋਬਲਮ ਹੈ। ਅਸੀਂ ਜਿਹੜੀ ਸਟੱਡੀ ਕੀਤੀ ਉਹਦੇ ਵਿੱਚ ਅਸੀਂ ਇਹ ਕੁਐਸਚਨ ਰੇਜ਼ ਕੀਤੇ ਹੈ ਕਿ ਸੋਸ਼ਲ ਕਾਰਨ ਕੀ ਹੈ, ਇਕਨੋਮਿਕ ਕਾਰਨ ਕੀ ਹੈ, ਸਾਈਕੋਲੋਜੀਕਲ। ਤੁਸੀਂ ਇਹ ਕਾਰਨ ਮੰਨਦੇ ਹੋ ਕਿ ਪੰਜਾਬ ਦੇ ਵਿੱਚ ਜਿਹੜਾ 70% ਹਿੱਸਾ ਹੈਗਾ ਉਹ ਖੇਤੀ ਦਾ ਰਿਹਾ, ਅਤੇ ਉਸ ਖੇਤੀ ਨੂੰ ਨੁਕਸਾਨ ਕਰਕੇ ਉਹਨਾਂ ਕਿਸਾਨਾਂ ਦੇ ਜਵਾਨਾਂ ਨੂੰ, ਕਿਸਾਨਾਂ ਦੇ ਬੱਚਿਆਂ ਨੂੰ ਨਸ਼ੇ ਵੱਲ ਤੱਕਿਆ ਗਿਆ, ਇਸ ਗੱਲ ਨੂੰ ਮੰਨਦੇ ਹੋ ਤੁਸੀਂ? ਦੇਖੋ, ਇਹਨੂੰ ਸਿੱਧੇ ਤੌਰ 'ਤੇ ਇੱਦਾਂ ਨਹੀਂ ਰਿਲੇਟ ਕੀਤਾ ਜਾ ਸਕਦਾ। ਕਿਵੇਂ ਕਰੀਏ? ਕਿਉਂਕਿ ਜਿਹੜੀ ਖੇਤੀ ਹੈ, ਖੇਤੀ ਜਿਹੜੀ ਪੰਜਾਬ ਦੇ ਵਿੱਚ ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਹੁੰਦੀ ਹੈ, ਉਹ ਕਿਸ ਲੋੜ 'ਚੋਂ ਪੁੱਜਦੀ ਹੈ, ਉਹ ਪੰਜਾਬ ਦੇ ਕਿਸਾਨਾਂ ਦੀ, ਇਹ ਇੱਕ ਵੱਡਾ ਕਾਰਨ ਹੈ ਜਾਂ ਨਹੀਂ? ਦੇਖੋ, ਪੰਜਾਬ ਦੀ ਖੇਤੀ ਨੂੰ ਨੁਕਸਾਨ ਹੋਇਆ ਇਹਨੂੰ, ਇਹ ਦੇਖੋ ਇੱਦਾਂ ਨਹੀਂ ਸਿੱਧੇ ਤੌਰ 'ਤੇ ਨਹੀਂ ਕਿਹਾ ਜਾ ਸਕਦਾ। ਮੈਂ ਇਹ ਕਹਾਂਗਾ ਕਿ ਇਹ ਜਿਹੜਾ ਗ੍ਰੀਨ ਰੈਵੋਲੂਸ਼ਨ ਦੇ, ਪੋਸਟ ਗ੍ਰੀਨ ਰੈਵੋਲੂਸ਼ਨ ਦੇ ਇਕਨੋਮਿਕ ਫੇਲੂਅਰਸ ਨੇ ਅਤੇ ਡਿਸਟ੍ਰੈਸ ਐਗਰੀਕਲਚਰ ਹੈ ਅਤੇ ਫਾਰਮਰਸ ਦੀ ਸੁਸਾਈਡ ਹੋ ਰਹੇ ਨੇ, ਉਹ ਪਲੱਸ ਜਿਹੜਾ ਇਕਨੋਮਿਕ ਡਿਸਟੈਂਸ ਉਹ ਰਲ ਕੇ ਇਹਦਾ ਇੱਕ ਉਹਨੂੰ ਸਿੱਧਾ ਕਾਰਨ ਨਹੀਂ ਮੰਨਦੇ। ਜ਼ਮੀਨ ਤਿਆਰ ਸੀ, ਉਹ ਲੋਕ ਜਿਹੜੇ ਮੇਰਾ ਹੀ ਸਵਾਲ ਹੈ, ਇਹੀ ਸਵਾਲ ਹੈ ਮੇਰਾ। ਮੈਂ ਕਹਿੰਦਾ ਇਹ ਸਵਾਲ ਕੰਟੀਨਿਊ ਹੈ, ਉਸ ਤੋਂ ਪਹਿਲਾਂ ਮੈਂ ਇੱਕ ਕਮੈਂਟ ਜਿਹੜਾ ਹੈਗਾ ਜੋ ਆਪਣੀ ਪਹਿਲੀ ਬਹਿਸ ਚੱਲ ਰਹੀ ਹੈ ਵੀ ਜਦੋਂ ਅਸੀਂ ਬਹਿਸ ਨੂੰ ਸਾਰੀ ਨੂੰ ਇਸ ਐਂਗਲ ਤੋਂ ਕਰਦੇ ਹਾਂ ਨਾ, ਉਹਦੇ 'ਚ ਮਜ਼ਾ ਤਾਂ ਆਉਂਦਾ ਹੈ ਕਿ ਕਾਂਗਰਸ ਦੋਸ਼ੀ ਹੈ ਕਿ ਅਕਾਲੀ ਦੋਸ਼ੀ ਨੇ, ਕਿ ਉਹਨਾਂ ਦੇ ਸਮੇਂ 'ਚ ਵੱਧ ਹੋਏ ਕਿ ਉਹਨਾਂ ਦੇ ਸਮੇਂ 'ਚ ਵੱਧ ਹੋਏ, ਉਹ ਚਾਹੁਣਗੇ ਡਿਬੇਟ ਇੱਥੇ ਸੈਂਟਰ ਹੋਵੇ, ਲੇਕਿਨ ਅਸੀਂ ਨਹੀਂ ਚਾਹੁੰਦੇ। ਅਸੀਂ ਕਹਿੰਦੇ ਹਾਂ ਜਦੋਂ ਸਵਾਲ ਜਿਹੜਾ ਹੈਗਾ ਇੱਕ ਯੂਨੀਫਾਰਮਲੀ ਇੱਕ ਪ੍ਰੋਬਲਮ ਫਿਨੋਮੀਨਲ ਬਣ ਚੁੱਕੀ ਹੈ, ਇੱਕ ਪ੍ਰੋਬਲਮ ਐਜ਼ ਅ ਫਿਨੋਮੀਨਾ ਸਾਹਮਣੇ ਆ ਚੁੱਕੀ ਹੈ, ਫਿਰ ਕਿਸੇ ਇੱਕ ਸਰਕਾਰ ਜਾਂ ਦੂਜੀ ਸਰਕਾਰ ਦਾ ਉਹਦੇ 'ਚ ਕਿੰਨਾ ਨੁਕਸਾਨ ਆਉਂਦਾ ਅੰਕੜਿਆਂ ਦੇ ਨਾਲ, ਉਹ ਉਹਨਾਂ ਨੂੰ ਕਰਨ ਦਿਓ ਹਿਸਾਬ ਕਿਤਾਬ, ਆਪਾਂ ਕੁਛ ਹੋਰ ਕਰੀਏ, ਆਪਾਂ ਘੱਟੋ ਘੱਟ ਉਸਦੇ ਕਾਰਨਾਂ ਨੂੰ ਜ਼ਰੂਰ ਲੱਭੀਏ। ਦੂਜੀ ਗੱਲ ਮੈਂ ਇਹ ਕਹਿਣਾ ਚਾਹ ਰਿਹਾ ਵੀ ਜਿਹੜੇ ਅੰਕੜੇ ਇਸ ਕਿਸਮ ਦੇ ਅੰਕੜਿਆਂ ਦੇ ਉੱਤੇ ਆਪਾਂ ਬਹਿਸ ਕਰਦੇ ਹਾਂ ਕਿ ਜਦੋਂ ਕਿ 72% ਹੈ ਕਿ ਨਹੀਂ ਹੈ, 72% ਬਹੁਤ ਜ਼ਿਆਦਾ ਵੱਡਾ ਹੈ, ਆਪਾਂ ਸਾਰੇ ਮੰਨ ਰਹੇ ਹਾਂ ਵੀ ਉਹ ਇੰਨਾ ਵੱਡਾ ਹੈ ਕਿ ਨਹੀਂ ਹੋਣੇ, ਉਹ ਆਪਾਂ ਮੰਨ ਰਹੇ ਹਾਂ, ਲੇਕਿਨ ਸਾਰੀ ਬਹਿਸ ਕਿੱਥੇ ਫੋਕਸ ਹੋਈ ਕਿ ਜਦੋਂ ਤੱਕ 72% ਵਰਗਾ ਖਤਰਨਾਕ ਅੰਕੜਾ ਸਾਡੇ ਸਾਹਮਣੇ ਨਹੀਂ ਆਏਗਾ ਉਦੋਂ ਤੱਕ ਅਸੀਂ ਉਸਨੂੰ ਸਮੱਸਿਆ ਨਹੀਂ ਮੰਨਾਂਗੇ।
ਐਕਚੁਅਲ ਗੱਲ ਕੀ ਹੈ ਕਿ ਉਸ ਤੋਂ ਕਿਤੇ ਘੱਟ ਹੋਣ, ਕਿਉਂ ਸਾਡੇ ਨੌਜਵਾਨ ਜਿਹੜੇ ਨੇ ਉਹ ਨਸ਼ੇ ਦੀ ਗ੍ਰਿਫਤ ਦੇ ਵਿੱਚ ਆਪਣੀਆਂ ਜਾਨਾਂ ਗਵਾਉਣ, ਕਿਉਂ ਇੱਕ ਵੀ ਕਿਉਂ ਗਵਾਵੇ? ਸਵਾਲ ਉਸਨੂੰ ਵੀ ਸਾਨੂੰ ਚਿੰਤਾ ਦਾ ਕਾਰਨ ਬਣਨਾ ਚਾਹੀਦਾ। ਹੁਣ ਆ ਜਾਓ ਤੁਹਾਡੇ ਵਾਲੇ ਸਵਾਲ ਦੇ ਉੱਤੇ, ਮੈਂ ਵਾਰ ਵਾਰ ਇਸ ਗੱਲ ਦੇ ਉੱਤੇ ਜ਼ੋਰ ਦੇ ਰਿਹਾ ਕਿ ਇਹਦੇ ਕਾਰਨ ਜਦੋਂ ਆਪਾਂ ਕਹਿੰਦੇ ਹਾਂ ਸੋਸ਼ੋ ਪੋਲੀਟੀਕਲ ਕਾਰਨ ਨੇ ਇਸਦੇ, ਅਸੀਂ ਇਸਦਾ ਇੱਕ ਉਦਾਹਰਣ ਮੈਂ ਇੱਥੋਂ ਦੇਣਾ ਚਾਹੁੰਦਾ, ਡਾਕਟਰ ਸਾਹਿਬ ਨੇ ਵੀ ਜ਼ਿਕਰ ਕੀਤਾ, ਸਾਈਕੈਟਰੀ ਡਿਪਾਰਟਮੈਂਟ ਜਿਹੜਾ ਹੈਗਾ ਉਹ ਡੀਲ ਕਰਦਾ ਡਰੱਗ ਦੇ ਸਵਾਲ ਨੂੰ, ਚਾਹੇ ਉਸ ਸਰਵਿਸ ਸਟੱਡੀ ਕਰਨੀ ਹੋਵੇ, ਚਾਹੇ ਉਹਨਾਂ ਪੇਸ਼ੈਂਟਸ ਦੇ ਨਾਲ ਗੱਲਬਾਤ ਕਰਨੀ ਹੋਵੇ, ਉਹਦੇ ਵਾਸਤੇ ਆਫਿਸ਼ੀਅਲੀ ਜਿਹੜਾ ਡੈਜ਼ਿਗਨੇਟਿਡ ਡਿਪਾਰਟਮੈਂਟ ਹੈ ਉਹ ਸਾਈਕੈਟਰਿਕ ਡਿਪਾਰਟਮੈਂਟ ਹੈ। ਇਹਦਾ ਮਤਲਬ ਮਾਮਲਾ ਕਿਤੇ ਨਾ ਕਿਤੇ ਮਾਨਸਿਕ ਹੈ, ਤੇ ਜੇ ਮਾਮਲਾ ਮਾਨਸਿਕ ਇਕੱਲੇ ਤੋਂ ਇਕੱਲੇ ਬੰਦੇ ਦਾ ਹੁੰਦਾ ਫਿਰ ਅਸੀਂ ਉਸ ਇਕੱਲੇ ਤੋਂ ਇਕੱਲੇ ਬੰਦੇ ਦਾ ਸਾਈਕੈਟਰੀ ਦੇ ਵਿੱਚ ਇਲਾਜ ਕਰ ਦਿੰਦੇ, ਲੇਕਿਨ ਜੇ ਇਹ ਮਾਮਲਾ ਫਿਨੋਮੀਨਲ ਬਣ ਚੁੱਕਿਆ ਹੋਵੇ, ਹਰ ਪਿੰਡ ਤੇ ਹਰ ਸ਼ਹਿਰ ਦਾ ਮਰ ਚੁੱਕਿਆ ਹੋਵੇ, ਫਿਰ ਸਾਨੂੰ ਲਾਜ਼ਮੀ ਤੌਰ ਤੇ ਸਮਾਜ ਦਾ ਸਾਈਕੈਟਰੀ ਇਲਾਜ ਕਰਨਾ ਪੈਣਾ, ਜਿਹਦਾ ਮਤਲਬ ਸਾਡਾ ਜਿਹੜਾ ਟੈਕ ਉਹਨੂੰ ਅਪਰੋਚ ਕਰਨ ਦੀ ਵਿਧੀ ਹੈ ਉਹ ਇਹਦਾ ਅੰਕੜਿਆਂ ਨੇ ਕ੍ਰਾਈਮ ਬਿਊਰੋ ਦੇ ਅੰਕੜਿਆਂ ਦੇ ਰਾਹੀਂ ਨਹੀਂ ਹੋਊਗੀ, ਉਹ ਲਾਜ਼ਮੀ ਤੌਰ ਤੇ ਸਾਨੂੰ ਸੋਸ਼ੀਓ ਇਕਨੋਮਿਕ ਸਰਵੇ ਦੇ ਜੋ ਇਹਨਾਂ ਨੇ ਡਾਕਟਰ ਉਹ ਸਾਡੀਆਂ ਸਮਾਜਿਕ ਇੰਸਟੀਟਿਊਸ਼ਨ ਨੂੰ ਜ਼ਿੰਮੇਵਾਰੀ ਲੈਣੀ ਪਏਗੀ। ਮੈਨੂੰ ਨਹੀਂ ਲੱਗਦਾ ਸਰਕਾਰ ਇਸ ਗੱਲ ਵਾਸਤੇ ਸੁਹਿਰਦ ਹੈ, ਸਾਨੂੰ ਸਰਕਾਰ ਦੇ ਉੱਤੇ ਜ਼ਿੰਮੇਵਾਰੀ ਧਰਨੀ ਚਾਹੀਦੀ ਹੈ ਵੀ ਤੁਸੀਂ ਦੱਸੋ ਕੀ ਕਰ ਰਹੇ ਹੋ, ਤੁਸੀਂ ਦੱਸੋ ਇਹਦੇ 'ਤੇ ਕੀ ਕਰ ਰਹੇ ਹੋ, ਜ਼ਿੰਮੇਵਾਰੀ ਸਵਾਲ ਸਾਨੂੰ ਜਾਰੀ ਰੱਖਣੇ ਚਾਹੀਦੇ ਨੇ, ਲੇਕਿਨ ਨਾਲ ਨਾਲ ਜੇ ਮੈਂ ਕਹਿੰਦਾ ਸੀਰੀਅਸਲੀ ਇਸ ਸਮੱਸਿਆ ਨੂੰ ਚੀਰ ਫਾੜ ਕਰਕੇ ਜੇ ਸਾਹਮਣੇ ਰੱਖਿਆ ਜਾ ਸਕਦਾ, ਉਹ ਸੋਸ਼ੀਓ ਇਕਨੋਮਿਕ ਸਰਵੇ ਜਿਹੜੇ ਨੇ ਉਹਨਾਂ ਨੂੰ ਮਜ਼ਬੂਤੀ ਦੇ ਨਾਲ ਕਰਨਾ ਚਾਹੀਦਾ। ਕਮਲ ਜੀ, ਮੇਰਾ ਸਵਾਲ ਹੈ ਅੰਕੜਿਆਂ ਤੋਂ ਪਹਿਲਾਂ, ਜਦੋਂ ਅੰਕੜੇ ਆਉਣਗੇ ਪਤਾ ਨਹੀਂ ਕਿੰਨੀ ਦੇਰ ਨੂੰ ਆਉਣਗੇ, ਕਦੋਂ ਇਹ ਮੁਹਿੰਮ ਸ਼ੁਰੂ ਹੋਊਗੀ, ਉਹਨਾਂ ਅੰਕੜਿਆਂ ਤੋਂ ਪਹਿਲਾਂ ਸਾਨੂੰ, ਉਸ ਤੋਂ ਬਿਨਾਂ ਸਾਡੀ ਮੰਗ ਤਿਆਰ ਹੈ, ਸਾਡੀ ਮੰਗ ਇਹ ਹੈ ਵੀ ਯੂਥ ਜਿਹੜਾ ਜਦੋਂ ਵਿਹਲਾ ਘੁੰਮੇਗਾ ਉਹ ਨਸ਼ੇ ਕਰੇਗਾ। ਠੀਕ ਹੈ, ਛੋਟਾ ਬ੍ਰੇਕ, ਠੀਕ ਹੈ, ਛੋਟਾ ਬੇਰੁਜ਼ਗਾਰੀ ਦਾ ਹੱਲ ਕੱਢਣਾ ਪੈਣਾ, ਉਹਦੇ ਨਾਲ ਨਸ਼ਿਆਂ ਦਾ ਹੱਲ, ਠੀਕ ਹੈ, ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਉਂਦੇ ਹਾਂ। ਆਖਰੀ ਹਿੱਸੇ ਵਿੱਚ ਅਸੀਂ ਆਵਾਂਗੇ, ਸਵਾਲ ਬਹੁਤ ਸਾਰੇ ਹੈਗੇ ਨਸ਼ਾ ਪੰਜਾਬ ਤੇ ਨੈਕਸਸ ਪਰ, ਸਵਾਲ ਇਸ ਦੇ ਵਿਚਾਲੇ ਹੈਗਾ ਕਿ ਅਸੀਂ ਦਿੱਕਤ ਨੂੰ ਕਿੰਨਾ ਸਮਝਦੇ ਪਏ ਹੈ, ਕਿ ਜੇ ਅੰਕੜੇ ਦੇ ਫੇਰ ਵਿੱਚ ਅਸੀਂ ਉਲਝਾਂਗੇ। ਮੈਂ ਬਹੁਤ ਵਾਰ ਕਹਿੰਦਾ ਹੁੰਦਾ ਕਿ ਅੰਕੜੇ ਆ ਜਿਹੜੇ ਉਹ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਇੱਥੇ ਦਿਖਦੇ ਜ਼ਰੂਰ ਹੈਗੇ ਆ, ਪਰ ਮੈਂ ਅੰਕੜਿਆਂ ਜ਼ਿਕਰ ਘੱਟ ਕਰਦਾ, ਪਰ ਜਦੋਂ ਅੰਕੜਿਆਂ ਦੇ ਵਿੱਚੋਂ ਕੁਝ ਪੁਆਇੰਟ ਹੈ, ਕੁਝ ਉਹ ਨਿਕਲਣ ਅਤੇ ਉਹਨਾਂ 'ਤੇ ਸਵਾਲ ਪੁੱਛਣ ਲਾਜ਼ਮੀ ਹੋ ਜਾਂਦੇ ਆ। ਪੰਜਾਬ ਨੂੰ ਜੇ ਟ੍ਰਾਂਜ਼ਿਟ ਰੂਟ ਕਿਹਾ ਜਾਂਦਾ ਹੈਗਾ, ਤਾਂ ਪੰਜਾਬ ਇਹ ਟ੍ਰਾਂਜ਼ਿਟ ਰੂਟ ਕਹਿ ਕੇ ਕੀ ਪੰਜਾਬ ਦਾ ਪ੍ਰਬੰਧਨ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਤੋਂ ਪਾ ਸਕਦਾ, ਸਮਾਜ ਨੂੰ ਕਿਹੜੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈਗੀ ਹੈ, ਪ੍ਰਸ਼ਾਸਨ ਨੂੰ ਕਿਹੜੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ, ਬਹੁਤ ਸਾਰੇ ਇਹੋ ਜਿਹੇ ਸਵਾਲ ਹੈਗੇ ਆ। ਅਤੇ ਸਵਾਲ ਹਮੇਸ਼ਾ ਇਹ ਪੁੱਛਿਆ ਜਾਂਦਾ ਹੈਗਾ ਕਿ ਸਟੂਡੀਓ ਵਿੱਚ ਜਿਹੜੇ ਬੰਦੇ ਬੈਠਦੇ ਆ ਡਿਬੇਟ ਕਰਦੇ ਆ, ਕੀ ਉਹ ਨਸ਼ਾ ਨਹੀਂ ਕਰਦੇ? ਮੈਨੂੰ ਇਹ ਗੱਲ ਕਹਿਣ ਲੱਗਿਆ ਬਿਲਕੁਲ ਵੀ ਝਿਜਕ ਮਹਿਸੂਸ ਨਹੀਂ ਹੁੰਦੀ, ਹਾਲਾਂਕਿ ਇਹ ਗੱਲ ਦੱਸਣੀ ਬਣਦੀ ਨਹੀਂ ਹੈ ਕਿ, ਪਰ ਜੇ ਨਸ਼ੇ ਕਰਦੇ ਹੁੰਦੇ ਤਾਂ ਜੇ ਇੱਥੇ ਡਿਬੇਟ ਨਾ ਕਰਦੇ ਹੁੰਦੇ। ਬਰੇਕ ਤੋਂ ਵਾਪਸ ਆ ਰਹੇ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਪੰਜਾਬ ਵਿੱਚ ਨਸ਼ੇ 'ਤੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਅੰਕੜੇ ਨੇ ਕਿਹੜੀ ਰਾਜਨੀਤੀ ਨੂੰ ਨੰਗਾ ਕੀਤਾ? ਹਾਂਜੀ ਕੁਮਨ ਸਾਹਿਬ, ਮੇਰੇ ਸਵਾਲ ਦਾ ਜਵਾਬ ਤੁਸੀਂ ਦੇ ਨਹੀਂ ਰਹੇ, ਕਿਹੜੀ ਰਾਜਨੀਤੀ ਨੂੰ ਨੰਗਾ ਕੀਤਾ ਗਿਆ? ਦੇਖੋ ਗੱਲ ਇੱਦਾਂ ਹੈ ਕਿ ਰਾਜਨੀਤੀ ਬੜੀ ਸਪਸ਼ਟ ਹੈ ਕਿ ਜਦੋਂ ਇਹ ਚੋਣ ਮੁੱਦਾ ਬਣ ਗਿਆ ਅਤੇ ਹੁਣ ਚੋਣਾਂ ਫਿਰ ਆਉਣ ਵਾਲੀਆਂ ਨੇ 2022 'ਚ, ਅਤੇ ਉਹ ਰਾਜਨੀਤੀ ਤਾਂ ਬਣ ਗਈ ਕਿ ਜੇ ਹੁਣ ਪਹਿਲਾਂ ਇੱਕ ਪਾਰਟੀ ਦੇ ਵੇਲੇ ਨਸ਼ਾ ਫੈਲਿਆ, ਹੁਣ ਦੂਜੀ ਪਾਰਟੀ ਦੇ ਵੇਲੇ ਫੈਲ ਰਿਹਾ, ਉਹਨਾਂ ਨੇ STF ਬਣਾਤੀ, ਬੜੀ ਪ੍ਰੋਗਰਾਮ ਬਣਾਤਾ। ਤੁਸੀਂ ਪੋਲੀਟੀਕਲ ਸਿਸਟਮ ਨੂੰ ਜ਼ਿੰਮੇਵਾਰ ਮੰਨਦੇ ਹੋ ਨਾ? ਆਫ ਕੋਰਸ, ਪੋਲੀਟੀਕਲ ਸਿਸਟਮ ਤੋਂ ਬਿਨਾ ਨਾ ਜਿਹੜਾ ਵੀ ਉਹ ਕੰਮ ਚੱਲਦਾ ਨਹੀਂ ਕਿਤੇ ਨਾ ਕਿਤੇ। ਬੇਸ਼ੱਕ ਮੈਂ ਨਹੀਂ ਕਹਿੰਦਾ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਉਹਦੇ 'ਚ ਡਾਇਰੈਕਟਲੀ ਇਨਵੋਲਵ ਨੇ, ਪਰ ਪੋਲੀਟੀਕਲ ਲੀਡਰਸ ਪੋਲੀਟੀਕਲ ਪਾਰਟੀਆਂ ਦੇ ਇਨਵੋਲਵ ਹੈਗੇ ਨੇ। ਇਸ ਕਰਕੇ ਮੇਰੇ ਕੋਲ ਇੱਕ ਚਿੱਠੀ ਵੀ ਆਈ ਸੀ ਇੱਕ ਸ਼ਹਿਰ ਤੋਂ, ਜਿਹਦੇ ਵਿੱਚ 50 ਬੰਦਿਆਂ ਦੇ ਉਹਨਾਂ ਨੇ ਨਾਂ ਦੱਸੇ ਸੀਗੇ ਕਿ ਜਿਹਨਾਂ ਵਿੱਚ 3 ਕੌਂਸਲਰ ਸੀਗੇ। ਸੋ ਉਹ ਕੌਂਸਲਰ ਤਾਂ ਪੋਲੀਟੀਕਲ ਨਹੀਂ ਨਾ ਹੈਗੇ। ਸੋ ਮੈਨੂੰ ਲੱਗਦਾ ਕਿ ਇਸ ਨੂੰ ਇਸ ਤਰ੍ਹਾਂ ਨਹੀਂ ਲਿਆ ਜਾ ਸਕਦਾ ਕਿ ਪੋਲੀਟੀਕਲ ਨਹੀਂ ਹੈ। ਪੋਲੀਟਿਕਸ, ਮੈਂ ਤਾਂ ਸ਼ੁਰੂ 'ਚ ਕਿਹਾ ਸੀ ਕਿ ਨੈਕਸਟ, ਸਾਡੀ ਸਟੱਡੀ ਤੋਂ ਵੀ ਆਇਆ ਕਿ ਪੋਲੀਟਿਕਸ ਪੋਲੀਟੀਕਲ ਲੀਡਰਸ, ਪੁਲਿਸ ਅਤੇ ਸਮਗਲਰਸ ਦਾ ਨੈਕਸਸ ਹੈ। ਇੱਕ ਸਵਾਲ ਇੱਥੇ ਹੋਰ ਆਇਆ ਸੀ, ਸਰਹੱਦ ਵਾਲਾ ਸਵਾਲ ਹੈ, ਤੁਸੀਂ ਸਾਰਾ ਪੜ੍ਹਿਆ ਵੀ ਹੋਊਗਾ ਵੀ ਉਹ ਕਹਿੰਦੇ ਵੀ ਅੰਕੜੇ ਸਰਹੱਦ ਦੇ ਆਧਾਰ ਤੇ ਨਹੀਂ ਰੱਖੇ ਜਾਂਦੇ। ਇਸ਼ੂ ਇਹ ਹੈ ਵੀ ਸਰਹੱਦ ਦੇ ਆਧਾਰ ਤੇ ਉਹ ਰੱਖਣੇ ਨਹੀਂ, ਕਿਉਂਕਿ ਜਿਹੜਾ ਕੇਂਦਰ ਹੈ ਇਹਦੇ ਵਿੱਚ ਭਾਵੇਂ ਕਹਿ ਤਾ ਉਹਨਾਂ ਨੇ ਗੋਲਡਨ ਕ੍ਰਿਸੈਂਟ ਅਤੇ ਗੋਲਡਨ ਟ੍ਰਾਇੰਗਲ, ਇਹ ਸਵਾਲ ਦੇ ਜਵਾਬ 'ਚ ਹੀ ਹੈ ਬਿਲਕੁਲ। ਅਤੇ ਪਰ ਉਹਨਾਂ ਨੇ ਜਿਹੜਾ ਇਹ ਗੱਲ ਕਹਿਣੀ ਹੈ ਵੀ ਸਰਹੱਦ ਦੇ ਆਧਾਰ 'ਤੇ ਕਿਉਂ ਨਹੀਂ ਰੱਖੇ ਜਾਂਦੇ, ਉਹਦਾ ਰੀਜ਼ਨ ਹੈ ਵੀ ਜੇ ਸਰਹੱਦ ਦੇ ਆਧਾਰ 'ਤੇ ਰੱਖੇ ਜਾਣਗੇ, ਨਾਰਕੋਟਿਕ ਬਿਊਰੋ ਕੰਟਰੋਲ ਬਿਊਰੋ ਜਿਹੜਾ ਉਹ ਹੈ ਕੇਂਦਰ ਦਾ, ਫਿਰ ਕੇਂਦਰ ਦੀ ਜ਼ਿੰਮੇਵਾਰੀ ਹੈ ਜੀ, ਕਿਉਂਕਿ ਸਰਹੱਦਾਂ ਦੀ ਰਾਖੀ ਤਾਂ ਇੰਟਰਨੈਸ਼ਨਲ ਤਾਂ ਉਹਨਾਂ ਨੇ ਕਰਨੀ ਹੈ। ਔਰ ਇੰਟਰਨੈਸ਼ਨਲ ਸਰਹੱਦ 'ਚ ਜਿਹੜਾ ਸਭ ਤੋਂ ਜ਼ਿਆਦਾ ਬਾਹਰੋਂ ਨਸ਼ਾ ਆ ਰਿਹਾ ਉਹ ਡੈਫੀਨੇਟਲੀ ਪੰਜਾਬ ਦੇ ਵਿੱਚ ਹੀ ਜ਼ਿਆਦਾ ਆ ਰਿਹਾ, ਪੰਜਾਬ ਦੇ ਥਰੂ ਜ਼ਿਆਦਾ ਜਾ ਰਿਹਾ, ਬਹੁਤਾ ਜੋ ਪੰਜਾਬ ਇਹਦੇ 'ਚ ਸਫਰ ਹੈ। ਸੋ ਇਸ ਕਰਕੇ ਸਟੇਟ ਅਤੇ ਸੈਂਟਰ ਰਿਲੇਸ਼ਨਸ਼ਿਪ 'ਚ ਇਹ ਗੱਲ ਹੈਗੀ ਆ। ਪਰ ਮੈਂ ਇਹਨੂੰ ਦੂਜੇ ਪਾਸੇ ਲੈ ਕੇ ਜਾਣਾ ਚਾਹੁੰਦਾ ਕਿ ਪੰਜਾਬ ਦੇ ਨਾਲ ਜਾਣਬੁੱਝ ਕੇ ਇੱਥੇ ਕਿਹਾ ਜਾ ਰਿਹਾ ਵੀ ਗ੍ਰੀਨ ਰੈਵੋਲਿਊਸ਼ਨ ਜਿਹੜਾ ਹੈ, ਪੋਸਟ ਗ੍ਰੀਨ ਰੈਵੋਲਿਊਸ਼ਨ ਹੁਣ ਥੋੜ੍ਹਾ ਔਖਾ ਹੋ ਗਿਆ, ਗ੍ਰੀਨ
ਤੇ ਇੱਥੋਂ ਦੇ ਉਸ ਨੂੰ ਡਿਵੈਲਪ ਕਰਿਆ ਗਿਆ। ਅੱਜ ਕਿਉਂਕਿ ਉਹ ਜਿਹੜੀ ਹਾਈ ਯੀਲਡਿੰਗ ਵਰਾਇਟੀਜ਼ ਦੋਗਲੀਆਂ ਨਸਲਾਂ ਪੈਦਾ ਕਰੀਆਂ ਗਈਆਂ, ਰੇ ਫਾਰਮੀ ਰੇ ਜਿਹਨੂੰ ਅਸੀਂ ਸਾਡੇ ਤਾਂ ਬਚਪਨ 'ਚ ਕਹਿੰਦੇ ਹੋਏ ਤਾਂ ਜ਼ਮੀਨ ਦੀ ਸਾਰੀ ਤਾਕਤ ਖਾ ਜੂਗਾ। ਲੋਕ ਵਿਰੋਧ ਕਰਦੇ ਸੀ ਸ਼ੁਰੂ 'ਚ ਕਿ ਜਦ ਟੈਕਨੋਲੋਜੀ ਬੇਸਡ ਖੇਤੀ ਬਣਾਤੀ, ਮਹਿੰਗੀ ਕਰਤੀ, ਉਹਦੇ ਨਾਲ ਕੀ ਹੋਇਆ ਕਿ ਖੇਤੀ ਦਾ ਹਿੱਸਾ ਵੀ ਘੱਟਦਾ ਗਿਆ। ਖੇਤੀ ਦੀ ਜੇ ਸਾਡੀ ਜ਼ਮੀਨ, ਸਾਡਾ ਪਾਣੀ, ਸਾਡਾ ਹਵਾ ਖਰਾਬ ਹੋਇਆ, ਉਹ ਇੱਥੋਂ ਦੇ ਕਿਸਾਨ ਦੀ ਗਲਤੀ ਕਰਕੇ ਨਹੀਂ ਹੋਇਆ, ਪਰ ਕਿਉਂਕਿ ਅਸੀਂ ਵਿਗਿਆਨੀ ਆ ਜਿਹੜੇ, ਸਾਨੂੰ ਇਹ ਬੜੀ ਚਤੁਰਤਾ ਦੇ ਨਾਲ ਕਹਿਣਾ ਆਉਂਦਾ ਵੀ ਇਹ ਕਿਸਾਨ ਮੂਰਖ ਆ ਜੀ, ਇਹ ਵਾਧੂ ਪੈ ਜਾਂਦਾ ਰੇ। ਉਹਨੂੰ ਪੁੱਛੋ ਵੀ ਸਫੇਦਾ ਬੀਜਣਾ ਕਿਹਨੇ ਦੱਸਿਆ ਸੀ, ਕਿਸਾਨ ਨੇ ਦੱਸਿਆ ਸੀ। ਸਿੱਧੇ ਸ਼ਬਦਾਂ ਵਿੱਚ ਮੈਨੂੰ ਜਿਹੜੀ ਗੱਲ ਕਿ ਸਰਕਾਰੀ ਨੀਤੀਆਂ ਨੇ ਪੰਜਾਬ ਨੂੰ ਮਾਰਿਆ, ਬਿਲਕੁਲ ਸਰਕਾਰੀ ਨੀਤੀਆਂ ਨੇ ਮਾਰਿਆ, ਸਰਕਾਰੀ ਇਕੱਲੀਆਂ ਨਹੀਂ, ਮੈਂ ਇਸ ਦੇ ਵਿੱਚ ਇਦੋਂ ਅੱਗੇ ਜਾਣਾ, ਜਿਹੜਾ ਤਾਂ ਪੰਜਾਬ ਨੂੰ ਮਾਰਨਾ ਉਹ ਤਾਂ ਸਰਕਾਰੀ ਨੀਤੀਆਂ ਨੇ, ਉਹ ਪੋਲੀਟੀਕਲ ਏਜੰਡਾ ਇੱਕ ਕਿ ਪੰਜਾਬ ਦੇ ਲੋਕ ਨੇ ਜਿਹੜੇ ਅਣਖ ਨਾਲ ਗੱਲ ਕਰਦੇ ਨੇ, ਪੰਜਾਬ ਦੇ ਲੋਕਾਂ ਨੇ ਜੇ ਅਸੀਂ ਦੇਖੀਏ ਤਾਂ ਇੱਥੇ ਨਕਸਲਾਈਟ ਮੂਵਮੈਂਟ ਸ਼ੁਰੂ ਹੋਈ, ਇੱਥੇ ਖੁਸ਼ ਇੱਥੇ ਟੈਕਸ ਦੇ ਵਿਰੁੱਧ ਮੂਵਮੈਂਟ ਲੱਗੀ, ਇੱਥੇ ਐਮਰਜੈਂਸੀ ਦੇ ਵਿਰੁੱਧ ਮੂਵਮੈਂਟ ਹੋਈ, ਇੱਥੇ ਸੋ ਕਾਲਡ ਜਿਹਨੂੰ ਅੱਤਵਾਦੀ ਮੂਵਮੈਂਟ, ਖਾਲਿਸਤਾਨ ਮੂਵਮੈਂਟ ਕਹਿੰਦੇ, ਉਹ ਚੱਲੀ। ਇੱਥੇ ਬਹੁਤ ਸਾਰਾ ਜਿਹੜਾ ਉਦੋਂ ਪੁਰਾਣਾ ਇਤਿਹਾਸ ਵੀ ਜੇ ਦੇਖੀਏ, ਬਹੁਤ ਸਾਰੇ ਲੋਕ ਇੱਥੇ ਲੜਨ, ਸਟੇਟ ਦੇ ਖਿਲਾਫ਼ ਲੜਨ ਦੀ ਆਦਤ 'ਚ ਹੈਗੇ ਨੇ। ਉਹਦੀ ਅਣਖ ਨੂੰ ਮਾਰਨ ਦਾ ਇੱਕ ਤਰੀਕਾ ਹੈਗਾ ਵੱਡਾ, ਇੱਕ ਉਹਨੂੰ ਗਰੀਬ ਕਰੋ, ਦੂਜਾ ਉਸ ਨੂੰ ਨਸ਼ੇੜੀ ਬਣਾਓ। ਸਭ ਤੋਂ ਵੱਡਾ ਤੌਰ ਤਰੀਕਾ, ਮੈਂ ਨਸ਼ਿਆਂ ਦੇ ਉੱਤੇ ਕਿਉਂਕਿ ਅਸੀਂ ਗੱਲ ਕਰ ਰਹੇ ਹਾਂ, ਜਦੋਂ ਨਸ਼ੇੜੀ ਹੋਏਗਾ ਨੌਜਵਾਨ, ਉਹ ਸਵਾਲ ਨਹੀਂ ਕਰੇਗਾ ਵੀ ਇੱਥੇ ਸਮੱਸਿਆ ਕਿਉਂ ਹੈ, ਇੱਥੇ ਭ੍ਰਿਸ਼ਟਾਚਾਰ ਕਿਉਂ ਹੈ, ਇੱਥੇ ਬਲਾਤਕਾਰ ਕਿਉਂ ਹੋ ਰਹੇ ਨੇ, ਇੱਥੇ ਲੋਕਾਂ ਦੇ ਕੰਮ ਕਿਉਂ ਨਹੀਂ ਹੁੰਦੇ, ਇੱਥੇ ਬੇਰੁਜ਼ਗਾਰੀ ਕਿਉਂ ਹੈ, ਇੱਥੇ ਖੇਤੀ ਪਿੱਛੇ ਕਿਉਂ ਜਾ ਰਹੀ ਹੈ, ਕਿਸਾਨ ਸੁਈਸਾਈਡ ਕਿਉਂ ਕਰਦੇ ਨੇ। ਉਹ ਕੁਐਸਚਨ ਨਹੀਂ ਕਰੇਗਾ ਕਿ ਤੁਹਾਡੇ ਫਰਜ਼ੰਦ ਨੇ ਜਿਹੜੇ ਉਹ ਕਿਵੇਂ ਉੱਤੇ ਉੱਤੇ ਬੜੀ ਜਾਂਦੇ ਨੇ, ਉਹੀ ਕਿਵੇਂ ਮੁੱਖ ਮੰਤਰੀ, ਉਪ ਮੁੱਖ ਮੰਤਰੀ, MLA, MP ਬਣੀ ਜਾਂਦੇ ਨੇ, ਉਹ ਕੁਐਸਚਨ ਨਹੀਂ ਕਰੇਗਾ। ਉਹ ਆਪਦੀ ਜ਼ਮੀਨ ਵੇਚੇਗਾ, ਜ਼ਮੀਨ ਵੇਚ ਕੇ ਆਪਦੇ ਘਰ ਦੇ ਗਹਿਣੇ ਵੇਚ ਕੇ ਆਪਦੇ ਮਾਂ ਬਾਪ ਨੂੰ ਵੀ ਫਿਰ ਮਾਰ ਕੇ ਪੈਸੇ ਲਿਆਏਗਾ ਤੁਹਾਨੂੰ ਨਸ਼ੇ ਦੇ ਵਾਸਤੇ ਦੇਣ ਵਾਸਤੇ, ਤੋ ਆਪਦੀ ਜਾਇਦਾਦ ਤੁਹਾਡੇ ਹਵਾਲੇ ਕਰੇਗਾ। ਫਿਰ ਉਸ ਨਸ਼ੇ ਦੇ ਰਾਹੀਂ ਤੁਸੀਂ ਗੁੰਡੇ ਪਾਲੋਗੇ, ਉਹ ਗੁੰਡੇ ਜਿਹੜਾ ਕੋਈ ਇਮਾਨਦਾਰ ਅਫਸਰ, ਜਿਹੜਾ ਕੋਈ ਇਮਾਨਦਾਰ ਸਿਆਸਤਦਾਨ, ਜਿਹੜਾ ਕੋਈ ਇਮਾਨਦਾਰ ਬੁੱਧੀਜੀਵੀ, ਜ਼ਿਆਦਾ ਜ਼ੋਰ ਦੇ ਨਾਲ ਜਿੰਨਾ ਥੋੜ੍ਹਾ ਘਣਾ ਤਾਂ ਉਹ ਬੋਲਣਾ ਅਲਾਓ ਕਰਦੇ ਨੇ, ਜੇ ਇੱਕ ਲੈਵਲ ਤੋਂ ਵੱਧ ਬੋਲੇਗਾ ਤਾਂ ਫਿਰ ਉਹਦੀ ਗਰਦਨ ਉਡਾਉਣਗੇ, ਕਹਿੰਦੇ ਤੇਰਾ ਸਿਰ ਕਲਮ ਕਰ ਦਾਂਗੇ। ਸੋ ਇਹ ਉਹਨਾਂ ਦੇ ਪਰਪਸ ਸਰਵ ਕਰਦਾ, ਇਸੇ ਕਰਕੇ ਇੱਕ ਲਾਈਨ 'ਚ ਮੈਂ ਕਹਾਂਗਾ, ਇਸੇ ਕਰਕੇ ਇੱਥੇ ਮੂਵਮੈਂਟ ਬਣਾਉਣ ਦੀ ਬਜਾਏ ਵੱਡੀ ਪ੍ਰੋਗਰਾਮ ਸ਼ੁਰੂ ਕਰ ਦਿਓ, OSTF ਕਰ ਦਿਓ, ਪੁਲਿਸ ਦੇ ਦੋ ਗੁੱਟਾਂ ਦੀ ਲੜਾਈ, ਇੱਕ ਦੇ ਹੱਕ 'ਚ ਬੋਲ ਦਿਓ, ਇੱਕ ਦੇ ਉਲਟ ਬੋਲ ਦਿਓ। ਔਰ ਜਿਹੜਾ ਸੁਰਵਿੰਦਰ ਸਿੰਘ ਸੀ, ਉਹ ਸਾਰਾ ਉਹਦੇ 'ਤੇ ਛਾਉਣੀ ਦੇ ਉੱਤੇ ਹਮਲਾ ਹੋਇਆ ਅਤੇ ਉਹ ਨਸ਼ੇ ਲੈ ਨਹੀਂ ਗਿਆ ਸੀ। ਫਿਰ ਇਹ ਸਾਰੀਆਂ ਗੱਲਾਂ ਕੇਂਦਰ ਸਰਕਾਰ ਵੀ, ਪੰਜਾਬ ਸਰਕਾਰ ਵੀ ਗੁੰਗਲੋਂ ਤੋਂ ਮਿੱਟੀ ਝਾੜਦੀਆਂ ਨੇ। ਇਹਨਾਂ ਦਾ ਨਸ਼ੇ ਬੰਦ ਕਰਨਾ ਕੋਈ ਏਮ ਨਹੀਂ ਹੈ, ਇਹ ਸਿਆਸਤ ਕਰਕੇ ਇਹ ਰੌਲਾ ਪਾਉਂਦੇ, ਅਸੀਂ ਲੱਕ ਤੋੜ ਦਾਂਗੇ ਜੀ, ਅਸੀਂ ਵੱਡੀ ਪ੍ਰੋਗਰਾਮ ਬਣਾ ਲਿਆ ਜੀ, ਅਸੀਂ ਫਲਾਣਾ ਵੱਡਾ। ਸੋ ਇੱਥੇ ਇੱਕ ਮੂਵਮੈਂਟ ਲਾਂਚ ਕਰਨ ਦੀ ਲੋੜ ਹੈ, ਇੱਥੇ ਪਿੰਡ ਪਿੰਡ ਕਮੇਟੀਆਂ ਬਣਾਉਣ ਦੀ ਲੋੜ ਹੈ, ਲੋਕਾਂ ਨੂੰ ਐਕਟਿਵ ਕਰਨ ਦੀ ਲੋੜ ਹੈ ਕਿ ਆਓ ਆਪਾਂ ਨਸ਼ੇ ਦੇ ਖਿਲਾਫ਼ ਖੜੇ ਹੋਈਏ। ਜਦੋਂ ਪਰ ਇਹ ਕਿਉਂ ਨਹੀਂ ਖੜਾ ਕਰਨਾ ਚਾਹੁੰਦੇ, ਕਹਿੰਦੇ ਜੇ ਖੜੇ ਹੋ ਗਏ ਫਿਰ ਸਾਨੂੰ ਸਵਾਲ ਕਰਨਗੇ। ਰਸਮਜੀਤ ਸਿੰਘ, ਇੱਕ ਮੁੱਖ ਮੰਤਰੀ ਸਾਹਿਬ ਨੇ ਪਿੱਛੇ ਬਿਆਨ ਦਿੱਤਾ ਸੀਗਾ, ਨਸ਼ਾ ਪੂਰੀ ਤਰ੍ਹਾਂ ਖਤਮ ਨਹੀਂ ਕੀਤਾ ਜਾ ਸਕਦਾ ਗਾ, ਉਸ ਬਿਆਨ ਵਿੱਚ ਵਜਨ ਤਾਂ ਹੈ? ਨਹੀਂ, ਉਹਨਾਂ ਨੂੰ ਪਤਾ ਹੀ ਹੈ ਉਹਨਾਂ ਨੇ ਕਰਨਾ ਹੀ ਨਹੀਂ ਹੈਗਾ, ਨਹੀਂ ਪੂਰੀ ਤਰ੍ਹਾਂ ਤਾਂ ਮੁਕਾਇਆ ਵੀ ਨਹੀਂ ਜਾ ਸਕਦਾ ਗਾ। ਪੂਰੀ ਤਰ੍ਹਾਂ ਦਾ ਮਤਲਬ ਹੁੰਦਾ ਕੰਪਲੀਟ, ਕੰਪਲੀਟ ਤੇ ਕਦੀ ਵੀ ਕੋਈ ਚੀਜ਼ ਨਹੀਂ ਹੁੰਦੀ, ਨਸ਼ਾ ਤੇ ਸਦੀਆਂ ਤੋਂ ਚੱਲਿਆ ਆਉਂਦਾ, ਪਰ ਕਿਹੜਾ ਨਸ਼ਾ ਲੱਕ ਤੋੜਿਆ ਜਾ ਸਕਦਾ? ਲੱਕ ਤੇ ਕੋਈ ਨਹੀਂ, ਨਾ ਲੱਤ ਟੁੱਟੀ ਨਾ ਲੱਕ ਟੁੱਟਾ। ਜਿਹੜੀਆਂ ਮੈਂ ਥੋੜ੍ਹਾ ਇੰਟਲੈਕਚੁਅਲਸ ਦੀ ਜਿਹੜੀ ਗੱਲ ਕਰਦੇ ਆ ਨਾ ਕਿ ਬੇਰੁਜ਼ਗਾਰੀ ਹੋ ਗਈ, ਬੇਰੁਜ਼ਗਾਰ ਲੋਕ ਫਿਰ ਉਹ ਨਸ਼ੇ 'ਚ ਪੈ ਗਏ, ਫਿਰ ਇੱਥੇ ਜਿਹੜਾ ਗ੍ਰੀਨ ਰੈਵੋਲਿਊਸ਼ਨ ਦਾ ਸੰਕਟ ਆ ਗਿਆ, ਸੰਕਟ 'ਚ ਲੋਕ ਫਰਸਟ੍ਰੇਟ ਹੋ ਗਏ ਉਹ ਨਸ਼ਿਆਂ ਵੱਲ, ਇਹ ਮੈਨੂੰ ਲੱਗਦਾ ਅਸਲੀ ਮੁੱਦੇ ਤੋਂ ਥੋੜ੍ਹਾ ਜਿਹਾ ਧਿਆਨ ਵੀ ਹਟਾਉਂਦਾ ਅਤੇ ਇੰਝ ਕਰਦਾ ਕਿ ਜਿਵੇਂ ਕਿਸੇ ਚੀਜ਼ ਦੇ ਉੱਤੇ ਪਰਦਾ ਪਾ ਦਿੰਦਾ। ਅਸਲੀ ਗੱਲ ਤਾਂ ਇਹ ਹੈ ਕਿ ਜਿੰਨੀ ਮਰਜ਼ੀ ਬੇਰੁਜ਼ਗਾਰੀ ਹੋਵੇ, ਜਿੰਨਾ ਮਰਜ਼ੀ ਸੰਕਟ ਹੋਵੇ, ਉਹ 'ਚ ਨਸ਼ੇ ਲੈਣ ਲੱਗ ਜਾਣਗੇ ਲੋਕ, ਬਿਲਕੁਲ ਨਹੀਂ ਲੈਣਗੇ ਜਦ ਤੱਕ ਨਸ਼ੇ ਨੂੰ ਇਕੱਲਾ ਅਵੇਲੇਬਿਲਟੀ ਨਹੀਂ, ਨਸ਼ੇ ਦੇ ਉੱਤੇ ਉਹਨਾਂ ਨੂੰ ਸਿਸਟਮੈਟਿਕਲੀ ਉੱਧਰ ਧੱਕਿਆ ਨਹੀਂ ਜਾਊਗਾ। ਔਰ ਨਸ਼ਾ ਹਾਂ ਪ੍ਰਮੋਟ ਨਹੀਂ ਹੈ, ਸਿਸਟਮ ਆ ਪੂਰਾ ਜਾਲ ਜੰਜਾਲ ਆ, ਜਿਸ ਤਰ੍ਹਾਂ MBA ਜਿਵੇਂ ਬਾਕੀ ਕਾਰਪੋਰੇਟ ਘਰਾਣੇ ਆਪਣੇ ਮਾਲ ਨੂੰ ਵੇਚਦੇ ਆ, ਏਜੰਸੀਆਂ ਲਾਉਂਦੇ ਆ, ਸੇਲਸਮੈਨ ਲਾਉਂਦੇ ਆ, ਹੋਰ ਥੱਲੇ ਤੱਕ ਡਿਸਟ੍ਰੀਬਿਊਟਰ ਲਾਉਂਦੇ ਆ, ਐਡਵਰਟਾਈਜ਼ਮੈਂਟ ਕਰਦੇ ਆ, ਇਹ ਬਿਨਾਂ ਦੇਖਿਆ ਥੱਲੇ ਤੱਕ ਇਹ ਬੜਾ ਵੱਡਾ ਨੈਕਸਿਸ ਅਤੇ ਨੈਟਵਰਕ ਹੈ ਜਿਹੜਾ ਪ੍ਰਮੋਟ ਕਰਦਾ। ਔਰ ਦੂਜਾ, ਨਸ਼ਾ ਕਿੱਥੇ ਆਊਗਾ? ਜਿੱਥੇ ਪੈਸਾ, ਉਹ ਕਿਤੇ ਮੁਫ਼ਤ ਥੋੜ੍ਹੀ ਦੇਣਗੇ, ਅਤੇ ਪੈਸਾ ਪੰਜਾਬ ਦੇ ਵਿੱਚ ਅੱਜ ਵੀ ਹੈਗਾ, ਉਸ ਪੈਸੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਖਿੱਚ ਕੇ ਉਹਦੇ ਜਿਹੜਾ ਆ ਉਹ ਇਹਨਾਂ ਦੇ ਕੋਫਰਸ ਵਿੱਚ ਲੈ ਕੇ ਜਾਣਾ, ਜਿਹੜੇ ਪੋਲੀਟੀਸ਼ੀਅਨ ਆ, ਸਮੱਗਲਰ ਆ, ਹੋਰ ਸਾਰੇ। ਤੀਜੀ ਗੱਲ, ਇਹ ਗੱਲ ਬਿਲਕੁਲ ਠੀਕ ਹੈ ਕਿ ਪੰਜਾਬ ਨੂੰ ਤਬਾਹੀ ਕਰਨ ਵੇਲੇ ਪੰਜਾਬ ਜਿਹੜਾ ਅਣਖੀਲਾ ਪੰਜਾਬ ਹੈਗਾ, ਉਸ ਨੂੰ ਲੰਮੇ ਦੌਰ ਦੇ ਉੱਤੇ ਪੈਰਾਲਾਈਜ਼ ਕਰਨ ਲਈ ਇਹ ਇੱਕ ਵੱਡਾ ਹਥਿਆਰ ਹੈ, ਔਰ ਜਿਹਦੇ 'ਚ ਸਾਡੀਆਂ ਪੋਲੀਟੀਕਲ ਪਾਰਟੀਆਂ ਪੂਰੀ ਭਾਗੀਦਾਰ ਹੈਗੀਆਂ, ਔਰ ਇਹਦਾ ਹੱਲ ਇੱਕੋ ਹੀ ਹੈਗਾ ਕਿ ਲੋਕ ਇਸ ਗੱਲ ਨੂੰ ਸਮਝ ਕੇ ਖੁਦ ਉੱਠਣ, ਇਹਦੇ ਵਿਕਟਮ ਨਾ ਬਣੇ, ਵਿਚਾਰੇ ਨਾ ਬਣੇ। ਜ਼ਰੂਰਤ ਹੈ, ਬਿਲਕੁਲ। ਕਮਲਜੀਤ ਸਿੰਘ, ਇੱਕ ਸਵਾਲ ਦਾ ਜਵਾਬ ਦਿੱਤਾ, ਮੈਨੂੰ ਲਾਸਟ ਮੈਂ ਡਿਬੇਟ ਖਤਮ ਕਰਨੀ ਹੈਗੀ। ਕਮਲਜੀਤ ਸਿੰਘ, ਜਿਹੜਾ ਸਵਾਲ ਤੁਸੀਂ ਕੀਤਾ ਸੀਗਾ ਬੇਰੁਜ਼ਗਾਰੀ ਵਾਲਾ, ਜਿਹੜਾ ਸਵਾਲ ਘੁੰਮਣ
कि डॉक्टर साहब ने दोनों चीज़ा बिल्कुल ठीक रख लिया ने लेकिन इन्होंने एक काज तो इफेक्ट का रिलेशन है सानू असी जे कही जे डॉक्टर साहब की गल मान ली जाए कि ये तो जी जे ड्रग नैक्सस जोड़ा है जो सिस्टमैटिकली उन्होंने नशे वाल धकदा वह मेन जिम्मेवार है वह कॉज है तो फ्रस्ट्रेटिड यूथ वह एडिक्ट बनता है ये इफेक्ट है जे ये मान लिता जाए तो सानू ए रस्ता जो फिर जो सरकार ने NCRB वाला फड़िया हुआ वो ठीक है STF वाला रस्ता जो सरकार ने फड़िया हुआ भी ठीक है तो फिर एक लॉ एंड ऑर्डर की प्रॉब्लम है फिर एक नैक्सस है उन्होंने असं एक्सपोज कर लग रहे हो ठीक है कि वो उन्हों की विल नहीं हैगी एक्सपोज कर इस करके वो इस तरह शो कर रहे हैं सवाल भी बनता है सवाल भी बनता है जो पंजाब सरकार कहती है गिरफ्तारियां की जो डाटे कहते हैं गिरफ्तारियां की वो अदालत में जाकर कि खड़े केस अगला मामला है वो अगला मामला है वो दसूगा कि उन्होंने विल एक्चुअली किसी वो तो यह साबित होना कि एक्चुअल किन्ना को इफेक्टिव सगा लेकिन जी गल इत है मैं ये कहना चाहना कॉज जो है हले भी सूँ समझना पैना कॉज डिस्ट्रैस है जे कॉज असी डिस्ट्रैस नू मन्नांगे तां फिर असी देख सकांगे कि उन्हूं कौन कौन इनकैश कर रहा है इनकैश कर रहा है ड्रग नैक्सस जदों डिस्ट्रैस है ਜਦੋਂ ਉਹਨਾਂ ਡਰਗ ਨੈਕਸਸ ਕੋਲ ਮੋਟਿਵ ਵੀ ਹੈਗਾ ਇਹਨਾਂ ਨੂੰ ਜਿਵੇਂ ਨਹੀਂ ਵੈਸਟ ਬੰਗਾਲ ਵਰਗੇ ਸੂਬੇ ਹੈ ਅਮਰੀਕਾ ਦੇ ਨਾਲ ਸਾਈਨ ਨਾ ਕਿਉਂ ਆ ਨਹੀਂ ਵੈਸਟ ਬੰਗਾਲ ਵਰਗੇ ਸੂਬੇ ਜਿਹੜੇ ਅਮਰੀਕਾ ਵਰਗੇ ਦੇਸ਼ ਹੈਗੇ ਆ ਅਮਰੀਕਾ ਪੈਸਾ ਹੈ ਉੱਥੇ ਪੈਸਾ ਵੀ ਹੈ ਲੇਕਿਨ ਜਿਹੜੇ ਡਰਗ ਲੈਣ ਵਾਲੇ ਨੇ ਉਹ ਕਿਤੇ ਵੀ ਨਹੀਂ ਵੈਸਟ ਬੰਗਾਲ ਤ੍ਰਿਪੁਰਾ ਨਾਗਾਲੈਂਡ ਮਿਜ਼ੋਰਮ ਇਹਨਾਂ ਨੂੰ ਕਿਹੜੀ ਕੈਟਾਗਰੀ 'ਚ ਖੜਾ ਕਰਾਂਗੇ ਮੈਂ ਉਸੇ ਬਾਰੇ ਗੱਲ ਕਰਨ ਲੱਗਿਆ ਸੀ ਜਦੋਂ ਅਸੀਂ ਪੰਜਾਬ ਨੂੰ ਸਿੰਗਲ ਆਊਟ ਗੱਲ ਕਰਕੇ ਕਹਿੰਦੇ ਹਰ ਸਟੇਟ ਦੀ ਆਪਦੀ ਪੈਕੂਲੈਰਿਟੀਜ਼ ਨੇ ਅਸੀਂ ਜੇ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਨਸ਼ਾ ਬਿਲਕੁਲ ਸਾਡਾ ਗਵਾਂਢੀ ਰਾਜ ਹੈ ਹਿਮਾਚਲ ਉੱਥੇ ਹੁਣ ਜਾਣਾ ਸ਼ੁਰੂ ਹੋਇਆ ਹਰ ਸਟੇਟ ਦੀ ਆਪਦੀ ਪੈਕੂਲੈਰਿਟੀ ਹੈ ਹਰ ਸਟੇਟ ਦੇ ਵਿੱਚ ਆਪਦਾ ਅਲੱਗ ਕਿਸਮ ਦਾ ਸਿੱਖਾ ਤੁਹਾਨੂੰ ਲੱਗਦਾ ਪੰਜਾਬ ਨੂੰ ਜਾਣ ਕੇ ਬਦਨਾਮ ਕੀਤਾ ਜਾ ਰਿਹਾ ਪੰਜਾਬ ਨਹੀਂ ਨਹੀਂ ਪੰਜਾਬ ਦੇ ਵਿੱਚ ਸਿੱਖਾ ਨਸ਼ੇ ਦਾ ਚੱਲਿਆ ਹੋਇਆ ਹਰ ਜਗ੍ਹਾ ਦੀ ਕੋਈ ਟ੍ਰੈਂਡ ਬਣਦਾ ਹੈ ਨਾ ਪੰਜਾਬ ਦੇ ਵਿੱਚ ਟ੍ਰੈਂਡ ਨਸ਼ੇ ਦਾ ਯਾਨੀ ਕਿ ਪੋਲਿਟਿਕਸ ਹੈ ਇਸ ਦੇ ਆਸ-ਪਾਸ ਘੁੰਮਦੀ ਆ ਤਾਂ ਕਰਕੇ ਪੋਲਿਟਿਕਸ ਜਿਹੜੀ ਹੈਗੀ ਪੂਰੀ ਦੀ ਪੂਰੀ ਇਹਦੇ ਤੇ ਬੇਸ ਕੀਤੀ ਹੋਈ ਹੈ ਇਸ ਵੇਲੇ ਪੋਲਿਟਿਕਲ ਨੈਟਵਰਕ ਜਿਹੜਾ ਹੈਗਾ ਤੇ ਨਸ਼ੇ ਦਾ ਨੈਟਵਰਕ ਇਹ ਆਪਸ ਦੇ ਵਿੱਚ ਓਵਰਲੈਪਿੰਗ ਨੈਟਵਰਕ ਹੈ ਕੱਲ ਦੀ ਹਿਮਾਚਲ ਦਾ ਬੰਦਾ ਆ ਗਿਆ ਉਹ ਅਕਾਲੀਆਂ ਦਾ ਵੀ ਹੈ ਤੇ ਹਰਿਆਣੇ ਦੇ ਉੱਤੇ ਵੀ ਕੀ ਕਾਂਗਰਸ ਦਾ ਬਹੁਤ ਜ਼ਿਆਦਾ ਵਧ ਗਿਆ ਜੀ ਦੋਨਾਂ ਦਾ ਵੀ ਨਹੀਂ ਗੱਲ ਕਰੂੰਗਾ ਬਹੁਤ ਜ਼ਿਆਦਾ ਵਧ ਗਿਆ ਭੰਗ ਦੇ ਸਾਨੂੰ ਜਿੰਨੀ ਮਰਜ਼ੀ ਪੰਜਾਬ 'ਚ ਮੁਫਤ ਮਿਲਦੀ ਆ ਪੰਜਾਬ ਭੰਗੀ ਹੋ ਗਿਆ ਨਹੀਂ ਹੋਇਆ ਪਰ ਜੇ ਕੱਲ ਨੂੰ ਕੋਈ ਏਜੰਸੀ ਇਸ ਗੱਲ ਦਾ ਫੈਸਲਾ ਕਰ ਲੇ ਕਿ ਮੈਂ ਇਹਨਾਂ ਲੋਕਾਂ ਨੂੰ ਇਹਦੇ ਤੋਂ ਪੈਸੇ ਬਣਾਉਣੇ ਆ ਤੇ ਇਹ ਭੰਗ ਲੋਕਾਂ ਨੂੰ ਪਿਉਣ ਲਾ ਸ਼ੁਰੂ ਕਰ ਦੇ ਕਿਸੇ ਤਰੀਕੇ ਨਾਲ ਉਹ ਕਿਤੇ ਮਿਲੂਗੀ ਵੀ ਨਹੀਂ ਐਂ ਤੁਹਾਨੂੰ ਪੁੜੀਆਂ 'ਚ ਗਰਾਮਾਂ 'ਚ ਮਿਲੂਗੀ ਪੈਸੇ ਨਹੀਂ ਮਿਲਣਾ ਚਲੋ ਬਹੁਤ ਧੰਨਵਾਦ ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ ਕਮਲਜੀਤ ਤੁਹਾਡਾ ਬਹੁਤ ਧੰਨਵਾਦ ਕੋਮਨ ਸਾਹਿਬ ਤੁਹਾਡਾ ਬਹੁਤ ਧੰਨਵਾਦ ਡਾਕਟਰ ਗਰਗ ਤੁਹਾਡਾ ਬਹੁਤ ਧੰਨਵਾਦ ਤੁਸੀਂ ਸਾਰੇ ਪੈਨਲਿਸਟ ਦੇ ਵਿਚਾਰ ਸੁਣੇ ਆ ਤਰਕ ਸੁਣੇ ਆ ਇਹਨਾਂ ਤਰਕ ਦੇ ਵਿਚਾਲੇ ਫੈਸਲਾ ਤੁਸੀਂ ਕਰਨਾ ਤਾਂ ਕੁੱਲ ਮਿਲਾ ਕੇ ਫੈਸਲਾ ਤਾਂ ਹੀ ਹੋਵੇਗਾ ਜੇ ਪੰਜਾਬ ਨੂੰ ਇਸ ਡਾਕ ਤੋਂ ਬਚਾਉਣਾ ਹੈਗਾ ਜਵਾਨੀ ਨੂੰ ਅੱਗੇ ਆਉਣਾ ਪਵੇਗਾ ਅਤੇ ਇੱਕ ਲੋਕ ਲਹਿਰ ਖੜੀ ਕਰਨੀ ਪਵੇਗੀ ਸਵਾਲ ਪੁੱਛਣਾ ਪਵੇਗਾ ਇਹਨਾਂ ਸਿਆਸੀ ਲੀਡਰਾਂ ਨੂੰ ਜੋ ਤੁਹਾਡੇ ਤੋਂ ਵੋਟ ਮੰਗਣ ਆਉਂਦੇ ਜੇ ਤੁਸੀਂ ਸਵਾਲ ਨਹੀਂ ਪੁੱਛੋਗੇ ਫਿਰ ਤੁਹਾਨੂੰ ਵੀ ਸਾਰੇ ਨਸ਼ੇੜੀ ਕਹਿਣ ਲੱਗ ਪੈਣਗੇ ਮੈਨੂੰ ਵੀ ਕਿਸੇ ਨੇ ਇੱਕ ਸਵਾਲ ਕੀਤਾ ਸੀਗਾ ਤੂੰ ਸਵਾਲ ਦਾ ਪੰਜਾਬੀ ਤੂੰ ਤਾਂ ਨਸ਼ਾ ਹੀ ਨਹੀਂ ਕਰਦਾ ਕਿ ਸਵਾਲ ਦਾ ਜਵਾਬ ਮੈਂ ਕੀ ਦੇਵਾਂ ਤੁਹਾਡੇ ਹੱਥ ਹੈ ਬਹੁਤ ਧੰਨਵਾਦ